गुरु वाह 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 गुरु जी का खालसा वाहिगुरु जी की फतेह। जुग जुग अटल चवर थकत दे बालक तन तन साहिब श्री गुरु ग्रंथ साहिब जी महाराज सच्चे पातशाह तिन्हां दी निघी गोद विच जुड़ बैठी गुरु रूप गुरु प्यारी साध संगत जी ओ सतगुरां पासों बख्शी हुई फतेह प्रवान करो जी। वाहिगुरु जी का खालसा वाहिगुरु जी की फतेह। जो महाराज सच्चे पातशाह जी ने आपां नूं हुण रहिराज साहिब जी दी बाणी दे विच अमृतमई बचन सरवण करवाए, सुबह आपां एक घंटा गुरमंत्र दा अभ्यास ध्यान अते नाल नाल शब्द दी विचार करीबन करीबन अपना जो डेढ़ दो घंटिया दा समां लग्गिया, शाम नूं दो रोजा दवाना दी अज शाम दे दवान तो बाद समाप्ति है। सो जो महाराज सच्चे पातशाह जी दी अटल सच्चाई है उन्हां दा आपदा स्वरूप उस अटल सच्चाई दे नाल आपां जुड़ना है। आपां देखिया आपां सवेरे सिमरन अभ्यास करके गुरुद्वारा साहब तो गए, उस तो बाद सहज सुभाए अपना कर्म शुरू हो गया, कोई जीव आपदे काम ते चला गया, कोई गलबात करन लग गया, कोई घूमन लग गया, कोई सौन लग गया, विचारां दा बहा चल पे। ते आपां सवेरे सरवण कीता सी कि जे सिमरन आपां करांगे, सिमरन करन तो बाद अपनी एक दृष्टि बनती है, सिमरन करन तो बाद अपना एक ध्यान अते एकाग्रता बनती है। फिर आप ये प्रैक्टिकल करना सी भी हुण जदों दुनिया दे विच विचरदे हां किस तरह फिर दोबारा विचार फुरने फिकरां चलनियां शुरू हो जांदियां ने, क्योंकि जदों आपां सिमरन करदे हां सहज सुभाए आपां चलदे हां अपना जिहड़ा मन आ ये मस्तक तो उपर वाले पासे गुरमंत्र की आवाज़ दे विच ध्यान करके चला जाता है, जिथे ना अखा ने ना दुनियावी काना ना मुख, इस तो उपर मन आप दे सरूप विच चला जाता है, उत्थे कोई भी सानू विचार नहीं आता, जिहड़े विचार आउंदे आ सिमरन करदे करदे खत्म हो जाते। पर जदों आपां कर्म दे विच जाने आ आपदा कोई काम करन जाने आ उत्थे फिर साढ़े दुनियावी विचार साढ़े दुनियावी ज्ञान इंद्रे कर्म इंद्रे सानू फिर उस तरीके चल पैंदे, उहनू कहिंदे मन रजोगुण ते खेड़दा। आ के त्रैगुण दे विचों सब तो उत्तम है सतोगुण, तिन्ने गुणा दे विचों तीन गुण ने राजगुण तमगुण ते सतगुण। त्रैगुण दे विच सब तो उत्तम है सतोगुण ते सतोगुण तो बाद है चौथा पद राजगुण है, जिस दे विच आपां नूं दुनियावी विचार आउंदे आ घर परिवार दे विचार आउंदे आ आशा अभिलाषा तृष्णावां संसे फुरने फिकरां आउंदियां। तमगुण है जिस दे विच आपां नूं काम क्रोध लोभ मोह अहंकार ईरखा निंदिया द्वैत चुगली आउंदी, ते सतगुण है जिस दे विच आपां सहज विच रहिंदे आ जति सती संजम सहनशीलता पुन दान ये आउंदे।
ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਉੱਤਮ ਹੈ ਸਤੋ ਗੁਣ। ਅਤੇ ਸਤੋ ਗੁਣ ਤੋਂ ਬਾਅਦ ਫਿਰ ਜਦੋਂ ਜੀਵ ਪ੍ਰੇਮਾਂ ਦੇ ਵਿੱਚ ਆ ਜਾਂਦਾ, ਸਹਿਜ ਦੇ ਵਿੱਚ ਆ ਜਾਂਦਾ, ਫਿਰ ਉਸ ਤੋਂ ਬਾਅਦ ਜਿਹੜੀ ਗੁਰਮੰਤਰ ਦੀ ਵਡਿਆਈ, ਗੁਰਮੰਤਰ ਤੋਂ ਬਾਅਦ ਫਿਰ ਨਾਮ ਦੀ ਕਹਾਣੀ ਸ਼ੁਰੂ ਹੁੰਦੀ ਹੈ। ਹੁਣ ਜੀਵ ਦਾ, ਇੱਕ ਗੁਰਮੁਖ ਦਾ ਜਿਹੜਾ ਸੁਭਾਅ ਹੈ ਉਹ ਸਤੋ ਗੁਣੀ ਹੋਣਾ ਚਾਹੀਦਾ ਸਹਿਜ ਵਿੱਚ। ਅਤੇ ਸਭ ਤੋਂ ਪਹਿਲਾਂ ਜਦੋਂ ਸ਼ੁਰੂਆਤ ਹੁੰਦੀ ਹੈ ਗੁਰਮੰਤਰ ਦਾ, ਜਿਹੜਾ ਤਾਕਤ ਆ, ਜਿਹੜੀ ਆਪਾਂ ਗੁਰਮੰਤਰ ਜਪਦੇ ਹਾਂ ਜਾਂ ਆਪਾਂ ਬਾਣੀ ਪੜ੍ਹਦੇ ਹਾਂ ਜਾਂ ਕਥਾ ਸਰਵਣ ਕਰਦੇ ਹਾਂ, ਉਹ ਸਭ ਤੋਂ ਪਹਿਲਾਂ ਗੁਰਮੁਖ ਨੂੰ ਸਤੋ ਗੁਣੀ ਬਣਾਉਣਾ ਜ਼ਰੂਰੀ ਹੁੰਦਾ ਹੈ। ਇਹ ਨਹੀਂ ਕਿ ਉਹਦੇ ਅੰਦਰ ਕਾਮ ਕ੍ਰੋਧ ਲੋਭ ਮੋਹੰਕਾਰ ਦੇ ਵਿਚਾਰ ਵੀ ਚੱਲਦੇ ਆ, ਕਾਮ ਪ੍ਰਬਲਤਾ 'ਤੇ ਚੱਲਦਾ ਹੈ, ਚੁਗਲੀ ਚੱਲਦੀ ਹੈ, ਨਿੰਦਿਆ ਇੱਕ ਦੂਜੇ ਦੀ ਪ੍ਰਥਾ ਵਿਰੋਧ ਆਉਂਦਾ ਹੈ। ਅਤੇ ਉੱਧਰੋਂ ਕਹਿੰਦਾ ਵੀ ਮੈਂ ਭਗਤੀ ਵੀ ਕਰੀ ਜਾਂਦਾ, ਅਤੇ ਉਹ ਭਗਤੀ ਜਿਹੜੀ ਕਰੇਗਾ ਇਸ ਤਰ੍ਹਾਂ ਦੇ ਵਿਚਾਰਾਂ ਨੂੰ ਨਹੀਂ ਛੱਡੇਗਾ, ਉਹ ਨਾਲੋਂ ਨਾਲ ਖਤਮ ਹੋਈ ਜਾਂਦੀ, ਪੰਜੋ ਦਾ ਅੰਮ੍ਰਿਤ ਲੁੱਟੀ ਜਾਂਦੇ। ਇਸ ਕਰਕੇ ਗਿਆਨ ਕਥਾ ਸਰਵਣ ਕਰਵਾਈ ਜਾਂਦੀ ਹੈ ਕਿ ਜਿਹੜਾ ਸਤੋ ਗੁਣ ਸਹਿਜ ਹੈ, ਇੱਕ ਦੂਜੇ ਦੀ ਪ੍ਰਤਿਆਏ ਪ੍ਰੇਮ ਪਿਆਰ ਹੈ, ਸੇਵਾ ਭਾਵਨਾ ਹੈ, ਉਹ ਵੀ ਪ੍ਰਗਟ ਹੋਣੀ ਚਾਹੀਦੀ ਹੈ ਨਾਲ। ਪਰ ਬਹੁਤਾ ਕੀ ਹੁੰਦਾ ਹੈ ਕਿ ਜਦੋਂ ਸੇਵਾ ਭਾਵਨਾ ਪ੍ਰੇਮ ਜਤ ਸਤੇ ਪ੍ਰਗਟ ਹੁੰਦਾ ਹੈ ਤਾਂ ਮਾਇਆ ਸਾਨੂੰ ਇੱਥੇ ਦੱਬ ਲੈਂਦੀ ਹੈ, ਮਾਇਆ ਮਨ ਨੂੰ ਇਸ ਤੋਂ ਉੱਪਰ ਨਿਕਲਣ ਨਹੀਂ ਦੇਣਾ ਚਾਹੁੰਦੀ। ਜੀਵ ਇੱਥੋਂ ਤੱਕ ਹੀ ਸੀਮਿਤ ਰਹਿ ਜਾਂਦਾ ਵੀ ਸੇਵਾ ਕਰਨੀ, ਪਰਿਵਾਰ ਦੀ ਸੇਵਾ ਕਰਨੀ, ਜਾਨਵਰਾਂ ਦੀ ਸੇਵਾ ਕਰਨੀ, ਭੁੱਖਿਆਂ ਨੂੰ ਭੋਜਨ ਦੇਣਾ, ਲੰਗਰ ਦੇਣਾ, ਖਵਾਉਣਾ, ਦਾਨ ਪੁੰਨ ਕਰਨੇ, ਇੱਥੋਂ ਤੱਕ ਸੀਮਿਤ ਰਹਿ ਜਾਂਦਾ। ਇਹ ਇੱਕ ਸਤੋ ਗੁਣ। ਅਤੇ ਜਦੋਂ ਜੀਵ ਸਤੋ ਗੁਣੀ ਹੁੰਦਾ ਹੈ, ਇਹਨੂੰ ਸੰਤ ਸੁਭਾਅ ਵੀ ਕਹਿੰਦੇ ਨੇ, ਤਾਂ ਉਹਨੂੰ ਇੱਥੇ ਇਸ ਸੁਭਾਅ ਦੇ ਜੀਵ ਨੂੰ ਦੁਨੀਆਂ ਦੇ ਵਿੱਚ ਵਡਿਆਈ ਮਿਲਦੀ। ਜਦੋਂ ਉਹ ਜਤੀ ਹੋ ਕੇ ਚੱਲੇਗਾ, ਭਾਵ ਉਹਨੇ ਵਿਆਹ ਨਹੀਂ ਕਰਵਾਇਆ, ਦੁਨਿਆਵੀ ਤੌਰ 'ਤੇ ਉਹਨੇ ਆਪਦਾ ਜਤ ਕਾਇਮ ਕਰ ਲਿਆ, ਪਰ ਇਸਤਰੀ ਜਾਂ ਪਰ ਮਰਦ ਦੇ ਪ੍ਰਤੀ ਉਹਨੇ ਇੱਕ ਸੰਕਲਪ ਲੈ ਲਿਆ ਵੀ ਮੈਂ ਵਿਆਹ ਨਹੀਂ ਕਰਵਾਵਾਂਗਾ, ਮੈਂ ਗ੍ਰਸਤ ਨਹੀਂ ਕਰਾਂਗਾ, ਮੈਂ ਭੋਗ ਨਹੀਂ ਕਰਾਂਗਾ ਦੁਨਿਆਵੀ ਤੌਰ 'ਤੇ। ਹੁਣ ਬੇਸ਼ੱਕ ਮਨ ਦੇ ਵਿੱਚ ਉਹਦੇ ਜਿੰਨੇ ਮਰਜ਼ੀ ਵਿਚਾਰ ਚੱਲੀ ਜਾਂਦੇ ਆ, ਮਨ ਦੇ ਵਿੱਚ ਉਹਦੇ ਜੋ ਬਾਹਰ ਹੈ ਉਹ ਹੱਠ ਕਰਕੇ ਜਤੀ ਹੋ ਗਿਆ, ਹੁਣ ਦੁਨੀਆਂ 'ਚ ਉਹਦੀ ਸ਼ੋਭਾ ਹੋ ਜਾਏਗੀ ਵੀ ਬੜਾ ਜੀ ਦੇਖੋ ਇਹ ਬੜੇ ਜਤੀ ਨੇ ਜੀ, ਇਹਨਾਂ ਨੇ ਕਦੇ ਵੀ ਹੱਠ, ਇਹਨਾਂ ਨੇ ਕਦੇ ਭੋਗ ਉਲਾਸ ਗ੍ਰਸਤ ਦੇ ਪਾਸੇ ਧਿਆਨ ਹੀ ਨਹੀਂ ਦਿੱਤਾ, ਬੜੇ ਜੀ ਮਹਾਂਪੁਰਸ਼ ਪਹੁੰਚੇ ਹੋਏ, ਗੁਰੂ ਨਾਨਕ ਦੇਵ ਮੋਹਰ ਨਹੀਂ ਲਾਉਂਦੇ ਹੁੰਦੇ ਤੇ, ਕਿਉਂਕਿ ਗੁਰੂ ਨਾਨਕ ਦੇਵ ਨੇ ਜਦੋਂ ਦੁਨੀਆਂ ਦੇ ਵਿੱਚ ਆ ਕੇ ਇਹੋ ਜਿਹੇ ਜਤੀਆਂ ਨੂੰ ਦੇਖਿਆ, ਉਹਨਾਂ ਦਾ ਐਕਸਰਾ ਕੀਤਾ, ਸਕੈਨ ਕੀਤਾ ਉਹਨਾਂ ਨੂੰ ਵੀ ਬਾਹਰੋਂ ਤਾਂ ਜਤੀ ਨੇ, ਜਦੋਂ ਅੰਦਰੋਂ ਆਉਂਦੇ ਦੇਖਿਆ ਵੀ ਵਿਚਾਰ, ਓਹੋ ਵਿਚਾਰ ਤਾਂ ਬਹੁਤ ਚੱਲਦੇ, ਜਿਹੜੀ ਚੀਜ਼ ਨੂੰ ਰੋਕਿਆ ਹੋਇਆ ਵੇਗ ਨੂੰ, ਕਾਮ ਨੂੰ ਰੋਕਿਆ ਹੈ, ਅਤੇ ਕਹਿੰਦੇ ਬਾਹਰੋਂ ਤਾਂ ਜਤੀ ਬਣਿਆ ਬੈਠਾ, ਅੰਦਰ ਬੁਰਾ ਹਾਲ ਹੈ, ਆਂਹਦੇ ਨਹੀਂ ਪਾਸ ਨਹੀਂ ਹੋਈ ਤੂੰ ਸਾਡੇ ਦੇਸ਼, ਆਂਹਦੇ ਧੱਕਾ ਕਰ ਲਿਆ ਸਰੀਰ ਨਾਲ, ਜਿੰਦਾ ਤੂੰ ਜਤ ਰੱਖੀ ਬੈਠਾ ਹੈ ਇੱਥੇ ਸਾੜ ਦੇਣਾ, ਦੱਬ ਦੇਣਾ, ਅਤੇ ਤੇਰੇ ਜਿਹੜਾ ਵਿੱਚ ਉਹਦੀ ਰਿਪੋਰਟ ਹੀ ਗਲਤ ਹੋਈ ਵੀ ਸਾਰੀ। ਫਿਰ ਮੋਨੀ ਵੇਖਿਆ ਜੀ, ਇਹ 12 ਸਾਲ ਹੋ ਗਏ ਨੇ ਬਾਬਾ ਜੀ ਨੇ ਮੂੰਹ ਬਚਨ ਨਹੀਂ ਕੀਤਾ, ਉਹਦੇ ਪਾਸੇ ਵੇਖਿਆ, ਜਦੋਂ ਉਹਦੇ ਮਸਤਕ 'ਤੇ ਵੇਖਿਆ ਉਹ ਵੀ ਅੰਦਰ ਪਤਾ ਨਹੀਂ, ਬਾਹਰੋਂ ਤਾਂ ਮੋਨੀ ਅਤੇ ਅੰਦਰ ਜਿੰਨੇ ਬਾਹਰ ਵਾਲੇ ਸੀ ਅਤੇ ਉਦੋਂ ਦੁੱਗਣੇ ਕਿ 10 ਗੁਣੇ ਭਰੇ ਪੈ ਰਹੇ, ਅੰਦਰ ਉਹਦੇ ਵਿਚਾਰ ਹੀ ਨਹੀਂ ਰੁਕਦੇ, ਅਦੇ ਨਹੀਂ ਤੂੰ ਵੀ ਫੇਲ। ਇਸ ਤਰ੍ਹਾਂ ਜਤੀ ਮੋਨੀ ਸਤੀ ਤਪੀ ਜਿਹੜਾ ਵੇਖਿਆ ਵੀ ਬਾਹਰੋਂ ਬੜੇ ਜੀ ਇਹਨਾਂ ਦੀ ਸੋਭਾ ਹੈ, ਸਤੋ ਗੁਣੀ ਹੋਏ ਬੈਠੇ, ਅੰਦਰ ਤਾਂ ਤਬਾਹੀ ਆਈ ਪਈ ਹੈ। ਆਮ ਜੀਵ ਦੇ ਉਨੇ ਫੁਰਨੇ ਨਹੀਂ ਹੁੰਦੇ ਜਿੰਨਾ ਇਸ ਤਰ੍ਹਾਂ ਦਾ ਕੋਈ ਹੱਠ ਕਰਦਾ ਉਹਦੇ ਹੁੰਦੇ ਆ। ਆਮ ਘਰ ਗ੍ਰਸਤੀ ਵਾਲਾ ਜੀਵ ਹੈ, ਉਹ ਪਰਿਵਾਰ 'ਚ ਚੱਲਦਾ, ਜਦੋਂ ਉਹਨੂੰ ਕਾਮ ਆਇਆ ਉਹਨੇ ਕਾਮ ਪੂਰਾ ਕਰ ਲੈਣਾ, ਉਹਨੇ ਕ੍ਰੋਧ ਆਇਆ ਉਹਨੇ ਜਵਾਕਾਂ ਉੱਤੇ ਕੱਢ ਲੈਣਾ, ਉਹਨੇ ਲੋਭ ਆਇਆ ਅਤੇ ਉਹਨੇ 2 ਦਿਹਾੜੀਆਂ ਵੱਧ ਲਾ ਲੈਣੀਆਂ, ਉਹਦਾ ਪੂਰਾ ਹੋ ਜਾਂਦਾ ਵਿੱਚੇ ਵਿੱਚ। ਮੋਹ ਆਇਆ ਰਿਸ਼ਤੇਦਾਰੀ ਚਲਾ ਜਾਏਗਾ, ਵਿਆਹ 'ਤੇ ਚਲਾ ਜਾਏਗਾ, ਉਹਦੇ ਅੰਦਰ ਜਿਹੜਾ ਵੇਗ ਹੈ ਉਹ ਜਮ੍ਹਾਂ ਨਹੀਂ ਹੁੰਦਾ, ਖਰਚ ਹੋਈ ਜਾਂਦਾ ਨਾਲੋਂ ਨਾਲ, ਕਿਉਂਕਿ
ਜੋ ਇਹ ਗ੍ਰਸਤ ਬਣਾਈ ਹੈ, ਇਹ ਤਾਂ ਬਣਾਈ ਹੈ ਵੀ ਸਰੀਰ ਜਿਹੜਾ ਹੈ ਇਹ ਪੰਜੇ ਰਸਾਂ ਦਾ ਬਣਿਆ ਹੋਇਆ। ਸਰੀਰ ਬਣੇ, ਸਰੀਰ ਦੀ ਬਣਤਰ ਹੈ ਨਾ, ਜੋ ਮੂਲ ਬਣਤਰ ਹੈ, ਜਿਵੇਂ ਆਪਾਂ ਸਬਜ਼ੀ ਖਾਈਏ, ਸਬਜ਼ੀ ਪੁੱਛੀਏ ਆਪਾਂ ਵੀ ਬਣਾਈ ਕਿਵੇਂ ਹੈ, ਉਹਦੇ 'ਚੋਂ ਕਹਿ ਦੇਣਗੇ ਵੀ ਪਹਿਲਾਂ ਜੀ ਇਹਦੇ 'ਚ ਪਾਣੀ ਪਾਇਆ, ਫਿਰ ਇਹਦੇ ਤੜਕਾ ਲਾਇਆ, ਫਿਰ ਇਹਦੇ 'ਚ ਲੂਣ ਮਿਰਚ ਅਤੇ ਮਸਾਲਾ ਪਾਇਆ। ਲੂਣ ਮਿਰਚ ਮਸਾਲਾ ਸਬਜ਼ੀ ਦੀ ਬਣਤਰ ਹੈ। ਜੇ ਆਪਾਂ ਕਹੀਏ ਵੀ ਸਰੀਰ ਬਣਿਆ ਕਾਹਦਾ ਹੈ, ਅਤੇ ਕਹਿ ਦਿੰਦੇ ਨੇ ਪੌਣ ਪਾਣੀ ਧਰਤੀ ਅਗਨ ਆਕਾਸ਼, ਅਤੇ ਇਹਦਾ ਸੁਭਾਅ, ਮੂਲ ਸੁਭਾਅ ਕੀ ਹੈ ਇਸ ਸਰੀਰ ਦਾ ਜੋ ਇਹਦੇ ਵਿੱਚ ਬਣਾ ਕੇ ਪਾਇਆ, ਉਹ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਹ ਪੰਜਾਂ ਰਸਾਂ ਦਾ ਸਰੀਰ ਬਣਿਆ ਹੋਇਆ। ਅਤੇ ਤੁਸੀਂ ਲੂਣ ਸਬਜ਼ੀ 'ਚੋਂ ਪਾ ਕੇ ਆਖੋ ਲੂਣ ਕੱਢ ਦਿਓ, ਕਿਵੇਂ ਨਿਕਲੇਗਾ? ਇਹਦੇ ਸਰੀਰ ਵਿੱਚੋਂ ਤੁਸੀਂ ਆਖੋ ਕਾਮ ਕੱਢ ਦਿਓ, ਇਹਦੇ 'ਚੋਂ ਕ੍ਰੋਧ ਕੱਢ ਦਿਓ, ਲੋਭ ਕੱਢ ਦਿਓ, ਨਿਕਲ ਨਹੀਂ ਸਕਦਾ, ਉਹ ਪੰਜਾਂ ਦਾ ਹੀ ਤਾਂ ਬਣਿਆ ਹੋਇਆ। ਆਖਦੇ ਜੀ ਉੱਧਰੋਂ ਕਹਿੰਦੇ ਜੀ ਕਾਮ ਕਰੋ ਲੋਮ ਹੰਕਾਰ ਛੱਡਣਾ, ਨਹੀਂ, ਕਾਮ ਕਰੋ ਲੋਮ ਹੰਕਾਰ ਦਾ ਇਸਤੇਮਾਲ ਕਰਨਾ ਸਿੱਖਣਾ। ਸਰੀਰ ਬਣਿਆ ਹੀ ਇਹਨਾਂ ਪੰਜਾਂ ਦਾ ਹੋਇਆ। ਇਸ ਸੰਸਾਰ ਵਿੱਚ ਪੰਜ ਵਿਕਾਰ ਨੇ, ਪੰਜੇ ਹੀ ਇਸ ਸੰਸਾਰ ਦਾ ਨਿਯਮ ਨੇ, ਉਹਨਾਂ ਦੇ ਵਿੱਚ ਖੇਡਣਾ। ਜਿਸ ਤਰ੍ਹਾਂ ਇੱਕ ਅੱਗ ਨੂੰ ਸੇਕਣਾ ਹੁੰਦਾ, ਇੱਕ ਜਿਹਨੂੰ ਸੇਕਣੀ ਨਹੀਂ ਆਉਂਦੀ ਉਹ ਹੱਥ ਸੜ ਪੈਂਦਾ, ਉਸ ਦੇ ਲਈ ਸਾਨੂੰ ਇਹ ਗ੍ਰਸਤ ਨਿਯਮ ਦਿੱਤਾ ਹੈ। ਗ੍ਰਸਤ ਕਿਉਂਕਿ ਜਦੋਂ ਕੁਦਰਤ ਨੂੰ ਦੇਖਿਆ ਵੀ ਆਪਾਂ ਉਹ ਰੂਲ ਅਪਣਾਵਾਂਗੇ, ਆਪਾਂ ਉਹ ਨਿਯਮ ਅਪਣਾਵਾਂਗੇ ਜੋ ਰੱਬ ਨੇ ਅਪਣਾਇਆ ਹੋਇਆ, ਬਨਸਪਤੀ ਕੁਦਰਤ ਦਾ ਜਨਮ ਮਰਨ ਇਹ ਕਿਵੇਂ ਹੋ ਰਿਹਾ, ਅਤੇ ਜਦੋਂ ਦੇਖਣ ਲੱਗੇ ਨੇ ਸਾਰੇ ਪਾਸੇ, ਰੁੱਖਾਂ ਪਾਸੇ ਵੇਖ ਰਹੇ ਨੇ, ਪੰਛੀਆਂ ਪਾਸੇ ਵੇਖ ਰਹੇ ਨੇ, ਧਰਤੀ ਦੇ ਜੀਆਂ ਪਾਸੇ, ਕਿਰਮਾਂ ਪਾਸੇ, ਜਾਨਵਰਾਂ ਪਾਸੇ, ਹਰ ਇੱਕ ਜੀਵ ਜੰਤ ਪੰਛੀ ਪਸ਼ੂ ਦਾ ਇਹੀ ਵਿਧਾਨ ਹੈ ਵੀ ਉਹ ਜਿਹੜੀ ਅੱਗੇ ਹੁੰਦੀ ਕੁੱਲ ਚੱਲਦੀ ਹੈ ਉਹ ਕਾਮ ਤੋਂ ਚੱਲਦੀ, ਜਦੋਂ ਉਹਨਾਂ ਨੂੰ ਵਿਚਾਰ ਆਉਂਦਾ ਉਹ ਵੀ ਭੋਗ ਕਰਦੇ। ਫਿਰ ਕ੍ਰੋਧ ਵੇਖਦੇ ਨੇ, ਜਦੋਂ ਕਿਸੇ ਜੀਵ ਦਾ ਹੱਕ ਖੋਇਆ ਜਾਂਦਾ, ਜਿੰਨੇ ਜੋਗਾ ਹੈਗਾ ਉਹ ਆਪਦਾ ਜ਼ੋਰ ਵਿਖਾਉਂਦਾ, ਮੱਛਰ ਤੋਂ ਲੈ ਲਓ, ਮੱਖੀ ਤੋਂ ਲੈ ਲਓ, ਮੱਖੀ ਤੇ ਕੋਈ ਮਿੱਠੇ 'ਤੇ ਬਹਿੰਦੀ ਹੈ, ਤੁਸੀਂ ਉਡਾਓ ਫਿਰ ਆਏਗੀ, ਉਡਾਓ ਫਿਰ ਆਏਗੀ, ਉਡਾਓ ਫਿਰ ਆਏਗੀ, ਤੁਸੀਂ ਉਹਨੂੰ ਮਾਰੋ ਉਹ ਦੋ ਮਿੰਟ ਬਾਅਦ ਫਿਰ ਆਏਗੀ, ਉਹਦਾ ਹੱਕ ਖੋਹਦੇ ਹੋ ਤੁਸੀਂ। ਉਹਨੂੰ ਨਹੀਂ ਨਾ ਪਤਾ ਵੀ ਮੈਂ ਗਲਤ ਕਰਦੀ ਹਾਂ, ਤੁਹਾਨੂੰ ਪਤਾ ਵੀ ਮੇਰੇ ਗਲਤ ਕਰਦੀ ਹੈ। ਕੁੱਤੇ ਨੂੰ ਵੇਖ ਲਓ, ਉਹਦੇ ਮੂੰਹ 'ਚ ਰੋਟੀ ਖੋ ਕੇ ਵੇਖ ਲਓ, ਬਾਂਦਰ ਦੇ ਖੋ ਕੇ ਵੇਖ ਲਓ, ਕਿਸੇ ਪੰਛੀ ਕੋਈ ਚਿੜੀਆਂ ਚੋਗਾ ਚੁਗਦੀਆਂ ਨੇ ਉਹਨਾਂ ਨੂੰ ਉਡਾ ਕੇ, ਜਿੰਨੇ ਜੋਗਾ ਜ਼ੋਰ ਵਿਖਾਵੇ, ਕ੍ਰੋਧ ਵੀ ਹੈ, ਹਰ ਚੀਜ਼ 'ਚ ਕ੍ਰੋਧ ਹੈ, ਲੋਭ ਹੈ, ਕੀੜੀਆਂ ਦੇ ਵਿੱਚ ਵੀ ਲੋਭ ਹੈ, ਉਹ ਵੀ ਦਾਣੇ ਇਕੱਠੇ ਕਰਦੀਆਂ ਨੇ, ਆਟਾ ਇਕੱਠਾ ਕਰਦੀਆਂ ਨੇ, ਕੁੱਤੇ 'ਚ ਵੀ ਹੈਗਾ। ਪਰ ਇਹਨਾਂ ਦੇ ਵਿੱਚ ਇੱਕ ਗੁਣ ਵੇਖਣ ਨੂੰ ਮਿਲਦਾ ਹੈ ਵੀ ਇਹ ਓਨਾ ਹੀ ਇਕੱਠਾ ਕਰਦੇ ਨੇ ਜਿੰਨੀ ਲੋੜ ਹੈ। ਕੁੱਤਾ ਦੋ ਰੋਟੀਆਂ ਖਾ ਕੇ ਰੱਜ ਜਾਏਗਾ, ਬੇਸ਼ੱਕ ਜਿੰਨਾ ਮਰਜ਼ੀ ਲੋਭੀ, ਤੀਜੀ ਨੂੰ ਮੂੰਹ ਨਹੀਂ ਮਾਰਦਾ, ਚਲਾ ਜਾਏਗਾ ਉੱਥੋਂ। ਇਹ ਕਿੱਡਾ ਸੋਹਣਾ ਗੁਣ ਹੈ। ਪਸ਼ੂ ਦੇ ਅੱਗੇ ਜਿੰਨਾ ਮਰਜ਼ੀ ਚਾਰਾ ਪਿਆਰ ਹੈ, ਉਹ ਜੀਵ ਜਿਹੜੇ ਹੈ ਸਟੋਰ ਨਹੀਂ ਕਰਦੇ। ਇਹ ਵੀ ਵੇਖਿਆ ਗਿਆ, ਕਾਮ ਵੀ ਇਹਨਾਂ ਵਿੱਚ, ਕ੍ਰੋਧ ਵੀ ਹੈ, ਭੋਗ ਵਿਲਾਸ ਵੀ ਕਰਦੇ ਨੇ, ਜਾਨਵਰ ਪੰਛੀ ਮੱਖੀ ਸੱਪ ਜੋ ਮਰਜ਼ੀ, ਜੋ ਉਹਨਾਂ ਦਾ ਵਿਚਾਰ ਵਧਿਆ ਉਹਨਾਂ ਕਰ ਲੈਣਾ। ਜਦੋਂ ਕ੍ਰੋਧ ਆਇਆ ਉਹਨਾਂ ਦਾ ਕੋਈ ਹੱਕ ਖੋਇਆ ਗਿਆ ਉਹਨਾਂ ਨੇ ਕਰਨਾ ਹੈ, ਉਵੇਂ ਨਹੀਂ ਕਰਦੇ। ਕਿਸੇ ਵੀ ਪਸ਼ੂ ਪੰਛੀ ਆਰਾਮ ਦੇ ਨਾਲ ਤੁਸੀਂ ਸੱਪ ਦੇ ਕੋਲੋਂ ਵੀ ਲੰਘ ਜਾਓ ਤੁਹਾਨੂੰ ਨਹੀਂ ਕਰੇਗਾ, ਜਦੋਂ ਉਹਨੂੰ ਖਤਰਾ ਮਹਿਸੂਸ ਹੁੰਦਾ ਉਹ ਡੰਗ ਮਾਰੇਗਾ। ਲੋਭ ਵੇਖੋ, ਲੋਭ ਹੈਗਾ ਉਹਨਾਂ ਨੂੰ, ਜਿੰਨੀ ਕੁ ਉਹਨਾਂ ਦੀ ਲੋੜ ਹੈ। ਛੋਟੀਆਂ ਕੀੜੀਆਂ ਨੂੰ ਜਦੋਂ ਪਤਾ ਲੱਗ ਜਾਂਦਾ ਉਹਨਾਂ ਦੇ ਵਿੱਚ ਸਮਝ ਹੁੰਦੀ ਹੈ, ਬਾਰਿਸ਼ ਆਉਣ ਵਾਲੀ ਉਹ ਜਮ੍ਹਾਂ ਕਰਨ ਲੱਗ ਪੈਂਦੀ, ਬਾਰਿਸ਼ ਆ ਗਈ ਉਵੇਂ ਨਹੀਂ ਜਮ੍ਹਾਂ ਕਰਦੀਆਂ। ਸਿਆਣੇ ਅੰਦਾਜ਼ਾ ਲਾ ਲੈਂਦੇ ਵੀ ਜਿਹੜਾ ਕੀੜੀਆਂ ਆਟਾ ਜਾਂ ਦਾਣੇ ਜਮ੍ਹਾਂ ਕਰਦੀਆਂ ਨੇ ਕੋਈ ਆਫਤ ਆਉਣ ਵਾਲੀ। ਆਹ ਹੜ੍ਹ ਆਏ ਸੀ ਪੰਜਾਬ 'ਚ ਆਪਣੇ, ਅਤੇ ਟਟੀਰੀਆਂ ਨੇ ਆਂਡੇ ਛੱਤ 'ਤੇ ਦਿੱਤੇ ਆਪਣੇ, ਉੱਥੇ ਕੰਸਟਰਕਸ਼ਨ ਚੱਲਦੀ ਹੈ ਅਤੇ ਉਹਨਾਂ ਵੇਖਿਆ, ਕਹਿੰਦੇ ਜੀ ਛੱਤ ਤੋੜਨ ਲੱਗੇ, ਕਹਿੰਦੇ ਆਂਡੇ ਪਏ ਆ, ਉਹ ਕਹਿੰਦੇ ਟਟੀਰੀ ਦੇ, ਕਹਿੰਦੇ ਜੀ ਐਤਕੀ ਹੜ੍ਹ ਆਉਣਗੇ। 15-20 ਦਿਨ ਪਹਿਲਾਂ ਦੀ ਗੱਲ, ਕੋਈ ਸਿਆਣਾ ਬਜ਼ੁਰਗ ਸੀ ਵਿੱਚ, ਆਂਦੇ ਉਹ ਕਿਵੇਂ, ਕਹਿੰਦਾ ਜਿਸ ਸਾਲ ਟਟੀਰੀ ਆਂਡੇ ਛੱਤ 'ਤੇ ਦਿੰਦੀ ਹੈ ਹੜ੍ਹ ਆਉਂਦੇ, ਉਹੀ ਗੱਲ ਬਣੀ। ਉਹਨਾਂ ਦੇ ਵਿੱਚ ਸੂਹ ਹੈ ਅਤੇ ਉਹ ਲੋਭ ਹੈ, ਉਹਨਾਂ 'ਚ ਮੋਹ ਹੈ, ਹੰਕਾਰ ਵੀ ਹੈ,
ਤੁਸੀਂ ਵੇਖੋਗੇ ਜਾਨਵਰ ਜਿਹੜੇ ਕੁੱਤੇ ਹੈਗੇ ਆ, ਜਿਹੜੇ ਪਸ਼ੂ ਹੈਗੇ ਆ, ਮੱਝਾਂ ਜਿਨ੍ਹਾਂ ਦੇ ਘਰ ਪਾਲਦੇ, ਇਹਨਾਂ ਦੀਆਂ ਵੀ ਟੋਲੀਆਂ ਹੁੰਦੀਆਂ ਨੇ ਕੁੱਤਿਆਂ ਦੀਆਂ, ਵੇਖੇ ਨਾ ਆਪਾਂ ਟੋਲੀਆਂ, ਦੂਜੇ ਏਰੀਏ ਦਾ ਕੁੱਤਾ ਇੱਧਰ ਆ ਜਾਏਗਾ ਉਹ ਲੜ ਪੈਂਦੇ ਨੇ। ਪਸ਼ੂ ਵੀ ਤੁਸੀਂ ਵੇਖੋਗੇ ਜੇ 5-7 ਮੱਝਾਂ ਬੰਨੀਆਂ ਨੇ ਪਸ਼ੂ ਕਿੱਲੇ ਦੇ ਨਾਲ, ਜੇ 2 ਮੱਝਾਂ ਦੇ ਉਹਨੂੰ ਤੀਜੀ ਨਾਲ ਖੋਲ੍ਹ ਕੇ ਬੰਨਦੇ ਹੋ, ਪਸ਼ੂ ਦੁੱਧ ਘਟਾ ਜਾਂਦਾ, ਮੋਹ ਅਹੰਕਾਰ ਉਤਸ਼। ਸੋ ਉੱਥੋਂ ਇਹ ਚੀਜ਼ ਸਾਬਤ ਹੋਈ ਵੀ ਕਾਮ ਕਰੋ ਲੋ ਮੋਹ ਅਹੰਕਾਰ ਦਾ ਜਿਹੜਾ ਖੇਡ ਹੈ ਉਹ ਗਲਤ ਨਹੀਂ, ਵੀ ਜੇ ਉਹਨੂੰ ਨਿਯਮ ਦੇ ਮੁਤਾਬਕ ਲੈ ਲਿਆ ਜਾਵੇ। ਕੁਦਰਤ ਦਾ ਨਿਯਮ ਹੀ ਕਾਮ ਕਰੋ ਲੋ ਮੋਹ ਅਹੰਕਾਰ ਹੈ, ਪਰ ਜਦੋਂ ਇਸ ਨਿਯਮ ਨੂੰ ਅਪਣਾਉਂਦੇ ਹੋਏ ਜੀਵ ਇਹਦੇ ਵਿੱਚ ਰੁੱਝ ਗਿਆ, ਇਨਸਾਨ ਅਤੇ ਫਿਰ ਪਸ਼ੂਆਂ ਦੇ ਵਿੱਚ ਫਰਕ ਕੀ ਹੈ? ਪਸ਼ੂਆਂ ਦੀ ਤਾਂ ਮਜਬੂਰੀ ਹੈ ਕਿ ਉਹ ਕੋਈ ਪੜ੍ਹਾਈ ਨਹੀਂ ਕਰ ਸਕਦੇ, ਉਹਨਾਂ ਦਾ ਕੋਈ ਗੁਰੂ ਨਹੀਂ ਹੈਗਾ, ਉਹਨਾਂ ਦੀ ਤਾਂ ਮਜਬੂਰੀ ਹੈ ਕਿ ਵਾਰ ਵਾਰ ਇਹ ਚੀਜ਼ਾਂ ਕਰਨੀਆਂ, ਜੀਵਨ ਲੰਘਾਉਣਾ, ਮਰ ਜਾਣਾ। ਪਰ ਬੰਦੇ ਨੂੰ ਕਿਹਾ ਗਿਆ ਵੀ ਤੇਰੇ ਵਾਸਤੇ ਵਰਤਣ ਵਾਸਤੇ ਕੋਈ ਗੱਲ ਨਹੀਂ, ਕਾਮ ਕਰੋ ਲੋ ਮੋਹ ਅਹੰਕਾਰ, ਜਿੰਨਾ ਮਰਜ਼ੀ ਵਰਤ ਲੈ। ਪਰ ਪਸ਼ੂਆਂ ਪੰਛੀਆਂ ਦੀ ਨਿਆਈ ਨਹੀਂ, ਉਹਨਾਂ ਕੁ ਵਰਤਣਾ ਹੈ ਵੀ ਤੂੰ ਸਿਆਣਪ ਜ਼ਿਆਦਾ ਰੱਖਣਾ, ਵੀ ਇਹਨੂੰ ਵਰਤਦਿਆਂ ਵਰਤਦਿਆਂ ਸੱਚ ਨਾਲ ਮਿਲਾਪ ਕਰ ਸਕਦਾ। ਇਹ ਬੰਦੇ ਦੀ ਇੱਕ ਅਲੱਗ ਖੂਬੀ ਦੱਸੀ ਆ ਇਨਸਾਨ ਦੀ। ਹੁਣ ਜੀਵ ਜਿਹੜਾ ਆ ਉਹ ਸਤੋ ਗੁਣ ਦੇ ਵਿੱਚ ਜਾ ਕੇ ਜਦੋਂ ਤਾਂ ਇਹ ਤਰੀਕਾ ਸਿੱਖ ਗਿਆ। ਗੁਰੂ ਨਾਨਕ ਦੇਵ ਨੇ, ਆਪਾਂ ਪਹਿਲਾਂ ਵੀ ਵਿਚਾਰ ਕਰਦੇ ਸੀ, ਉਹਨਾਂ ਨੇ ਕੋਈ ਖਾਸ ਤਰ੍ਹਾਂ ਦਾ ਚੋਲਾ ਪਾ ਕੇ ਨਹੀਂ ਪ੍ਰਚਾਰ ਕੀਤਾ, ਵੱਖਰੇ ਵੱਖਰੇ ਚੋਲਿਆਂ 'ਚ ਪ੍ਰਚਾਰ ਕੀਤਾ, ਵੱਖਰੇ ਵੱਖਰੇ ਧਰਮਾਂ 'ਚ ਗਏ ਨੇ, ਵੱਖਰੀਆਂ ਵੱਖਰੀਆਂ ਬੋਲੀਆਂ ਨੇ ਉਹਨਾਂ ਨੇ। ਅਤੇ ਗੁਰਬਾਣੀ ਗੁਰੂ ਵਿੱਚ ਵੀ ਸਾਬਤ ਹੁੰਦਾ ਵੀ ਇੱਕ ਬੋਲੀ ਵਿੱਚ ਨਹੀਂ, ਲਿਪੀ ਇੱਕ ਹੈ, ਗੁਰਮੁਖੀ ਲਿਪੀ ਹੈ, ਪਰ ਵਿੱਚ ਜੋ ਭਾਸ਼ਾ ਲਿਖੀਆਂ ਨੇ ਉਹ 26 ਤੋਂ ਵੱਧ ਭਾਸ਼ਾ ਨੇ, ਬੋਲੀਆਂ ਨੇ। ਸੋ ਇੱਥੋਂ ਇਹ ਸਾਬਤ ਹੋ ਗਿਆ ਪਰ ਵੀ ਜੇ ਇੱਕ ਚੀਜ਼ ਦਾ ਆਪਾਂ ਹੱਠ ਕਰ ਲੈਂਦੇ ਹਾਂ ਵੀ ਇਹ ਤਾਂ ਜੀ ਪੈਰੋਂ ਨੰਗੇ ਰਹਿੰਦੇ ਨੇ ਸਾਰਾ ਦਿਨ, ਇਹਨਾਂ ਨੇ ਸਾਰੀ ਉਮਰ ਹੋ ਗਈ ਰੋਟੀ ਨਹੀਂ ਖਾਧੀ, ਇਹਨਾਂ ਨੇ ਵਿਆਹ ਨਹੀਂ ਕਰਵਾਇਆ ਜੀ, ਇਹ ਮੋਨੀ ਨੇ ਜੀ, ਉਹ ਗੁਰਮਤ ਨਹੀਂ ਹੈ। ਉਹਦਾ ਇਸ਼ਕ ਹੋ ਸਕਦਾ ਰੱਬ ਦੇ ਪ੍ਰਤੀ, ਉਹ ਸੋਚਦਾ ਹੋਵੇ ਵੀ ਸ਼ਾਇਦ ਮੈਂ ਇਸ ਤਰ੍ਹਾਂ ਕਰਾਂਗਾ ਅਤੇ ਮੈਂ ਖਾਸ ਬਣਾਂਗਾ, ਇਹ ਉਹਦੀ ਸੋਚਣੀ ਹੈ। ਪਰ ਗੁਰੂ ਕਹਿੰਦਾ ਹੈ ਹੱਠ ਨਹੀਂ, ਗੁਰੂ ਕਹਿੰਦਾ ਹੈ ਜਿਹੜਾ ਹੱਠ ਕਰਨਾ ਹੈ ਉਹ ਇੱਕ ਨਿਯਮ ਦੇ ਲਈ, ਦਾਇਰੇ ਦੇ ਵਿੱਚ ਰਹਿਣ ਲਈ। ਜਿਵੇਂ ਹੁਣ ਆਪਾਂ ਗੱਡੀ ਕਾਰ ਸਾਰੀ ਜਿਹੜੀ ਸਪੀਡ ਦੱਸੀ ਹੋਈ ਹੈ ਵੀ ਇੰਨੇ 'ਤੇ ਚਲਾਓ, ਸੜਕ ਵਰਤੋ, ਜਿਵੇਂ ਮਰਜ਼ੀ ਕਰੋ, ਪਰ ਕੀ ਕਿਹਾ ਜਤੀ ਸਤੀ ਸਹਿਨਸ਼ੀਲਤਾ ਦੇ ਵਿੱਚ ਹੀ ਚੱਲਣਾ ਹੈ। ਅਤੇ ਹੁਣ ਜਿਹੜਾ 100 ਦਾ ਜ਼ੋਨ ਹੈ ਉੱਥੇ ਤੁਸੀਂ 150-200 ਚਲਾਓਗੇ ਤਾਂ ਉੱਥੇ ਜੁਰਮਾਨਾ ਹੋ ਜਾਏਗਾ। ਇਸ ਕਰਕੇ ਸਾਨੂੰ ਕੋਈ ਵੀ ਜਤ ਸਤ ਸੰਜਮ ਧਰਮ ਅਸੀਂ ਕਮਾਉਣਾ ਜ਼ਰੂਰ ਹੈ, ਪਰ ਹੱਦ ਤੋਂ ਜ਼ਿਆਦਾ ਨਹੀਂ ਕਮਾਉਣਾ ਅਤੇ ਹੱਦ ਤੋਂ ਘੱਟ ਵੀ ਨਹੀਂ ਕਮਾਉਣਾ। ਸਾਡੇ ਨਿਯਮ ਬੰਨ ਦਿੱਤੇ ਗਏ। ਹੁਣ ਜਿਹੜੇ ਜੀਵ ਦੁਨਿਆਵੀ ਔਗਣਾਂ ਨੂੰ ਤਾਂ ਛੱਡ ਗਿਆ ਪਰ ਸਤੋਗੁਣੀ ਹੋ ਕੇ ਸਤੋਗੁਣ 'ਤੇ ਜਾ ਕੇ ਵੀ ਜੀਵ ਫਸ ਗਿਆ, ਉਹਨੇ ਸੇਵਾ ਨੂੰ ਤਰਜੀਹ ਜ਼ਿਆਦਾ ਦੇ ਦਿੱਤੀ ਵੀ ਜੀ ਜੋੜਿਆਂ ਦੀ ਸੇਵਾ ਕਰੋ, ਬਰਤਨਾਂ ਦੀ ਸੇਵਾ ਕਰੋ ਜੀ, ਤੁਸੀਂ ਸਾਰੀ ਉਮਰ ਬਿਹੰਗਮ ਰਹਿਣਾ ਜੀ, ਤੁਸੀਂ ਇਸ ਤਰ੍ਹਾਂ ਦੂਜੇ ਦੀਨ ਦੁਖੀਆਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦਾ ਇਲਾਜ ਕਰਾਉਣਾ ਜੀ, ਚੰਗੀ ਗੱਲ ਹੈ। ਪਰ ਜੇ ਤੁਸੀਂ ਨਾਮ ਜਪ ਨੂੰ ਛੱਡ ਕੇ, ਸੱਚ ਦੀ ਸਾਧਨਾ ਨੂੰ ਛੱਡ ਕੇ ਕੇਵਲ ਉਹ ਹੀ ਕੰਮ ਕਰਦੇ ਪੈ ਜੇ ਤਾਂ ਮਹਾਰਾਜ ਫਿਰ ਕਹਿੰਦੇ ਦਰਗਾਹ ਵਿੱਚ ਜਗ੍ਹਾ ਨਹੀਂ ਹੈਗੀ, ਕਿਉਂਕਿ ਦਰਗਾਹ ਦੇ ਵਿੱਚ ਕੀ ਹੈ, ਨਾਨਕ ਕੇ ਘਰ ਕੇਵਲ ਨਾਮ, ਉਹਦੇ ਘਰ ਦੇ ਵਿੱਚ ਕੇਵਲ ਨਾਮ ਹੈ, ਉਹਦੇ ਵਿੱਚ ਕੋਈ ਹੋਰ ਕੋਈ ਸੇਵਾ ਨਹੀਂ, ਕੁਛ ਨਹੀਂ। ਜਿਹੜਾ ਨਾਮ ਵਿੱਚ ਧਿਆਨ ਲਾ ਕੇ ਪਹੁੰਚ ਜਾਂਦਾ ਹੈ ਉਹ ਤਾਂ ਪ੍ਰਵਾਨ ਹੈ। ਬਾਕੀ ਕਹਿੰਦੇ ਪੁੰਨ ਦਾਨ ਜੋ ਬੀਜ ਦੇ ਸਭ ਧਰਮ ਰਾਏ ਕੇ ਜਾਈ, ਜਿਹੜੇ ਪੁੰਨਾਂ ਦਾਨਾਂ ਤੱਕ ਸੀਮਿਤ ਰਹਿ ਜਾਂਦੇ ਨੇ ਉਹਨਾਂ ਦਾ ਗੇੜਾ ਹੈ। ਪਿਆਰ ਕੁਦਰਤ ਹੀ ਰੱਬ ਨੂੰ ਇੰਨਾ ਕਰਦੀ ਪਈ ਹੈ, ਪਰ ਫਿਰ ਵੀ ਕੁਦਰਤ ਇੱਕ ਨਿਯਮ 'ਚ, ਆਪਾਂ ਕਹੀਏ ਮੈਂ ਤਾਂ ਉਹਨੂੰ ਬਹੁਤ ਚਾਹੁੰਦਾ, ਮੈਂ ਤਾਂ ਬਹੁਤ ਧਿਆਉਂਦਾ, ਅਖੀਰ ਸਾਨੂੰ ਜਿਹੜਾ ਇੱਕ ਰਸਤਾ ਹੈ, ਅਨਹਦ ਦਾ ਰਸਤਾ ਹੈ, ਨਿਰਾਕਾਰ ਦਾ ਰਸਤਾ ਹੈ, ਨਿਰਗੁਣ ਦਾ ਰਸਤਾ ਹੈ, ਉਹ ਅਪਣਾਉਣਾ ਹੀ ਪੈਂਦਾ ਹੈ, ਉਹਦੇ ਤੋਂ ਬਿਨਾਂ ਖੇਡ ਨਹੀਂ। ਉਵੇਂ ਤਾਂ ਆਪਾਂ ਬਥੇਰਾ, ਆਪਾਂ ਅੰਮ੍ਰਿਤ ਵੇਲੇ ਵੀ ਆਪਾਂ ਉੱਠਦੇ ਹੋਵਾਂਗੇ, ਗੁਰੂ ਘਰ ਦੇ ਵਿੱਚ ਵੀ ਜਾਂਦੇ ਹੋਵਾਂਗੇ, ਸੰਗਤ ਵੀ ਕਰਦੇ ਹਾਂ, ਪਰ ਜਿਹੜਾ ਇਹ ਨਾਦੀ ਰਸਤਾ ਹੈ ਇਹਦੇ ਤੋਂ ਬਿਨਾਂ ਖਲਾਸੀ ਨਹੀਂ ਹੈ। ਜਿਹੜਾ ਇਹ ਸ਼ਬਦ ਦਾ ਮਾਰਗ ਹੈ, ਸੁਰਤ ਦਾ ਮਾਰਗ ਹੈ,
जे जीव ये नहीं करता होर उहदे विच जिन्ने मर्जी गुण होण महाराज कहिंदे जे जुग चारे आरजा होर दसूणी होए नवां खंडां विच जाणीए नाल चले सब कोई चंगा नौ रखाए कै जस कीरत जग ले जे तिस नदर ना आवे वाह ना पुछे चार युग तो चाली युग उम्र जी लवे नौ खंडा विचों दा नाम चलता होवे हर इंसान कहिंदा होवे भी इहदे अरगा भला बंदा नहीं चंगा नाउ रखाई कै बड़ा नाम उहदा चलता होवे इलाकिआं सारे वर्ल्ड च नौ खंडा तक उहदा नाम होवे बड़ा भला बंदा जी पर कहिंदे जे उहनूं नज़रां दे विच मालक नहीं आया वह मालिक के हुक्म च नहीं आया तो उन्होंने मालिक के सन्मुख नहीं होया तो कहिंदे जे तिस नदर ना भी बात न पुछे कीटा अंदर कीटतर कीड़े के जख्म के कीड़ा बना के पैदा कर दिता जाता इन्नी शोभा इन्नी लंबी आयु वाला जी ता महाराज कहिंदे आ भी ये जतियां सतियां मोनियां इन्हां तो आपां बच के रहना है आपां सच की पहचान करनी है पहचान करके उहदे हुक्म दे विच चलना है ते उस तो बाद जिहड़े उहने आपां नूं सुख दित्ते ने दुनिया अपने वास्ते ही बनाई है इहनूं भोगना इहनूं भोगना फकीरी भी भोगनी है अमीरी भी भोगनी है पर अकाल पुरख सच्चे पातशाह जी दे सन्मुख रही जाना जिवें जिवें फिर उह साडी ड्यूटी ला दिंदे आ वी आह कर्म करो आह ना करो इस तरह चलो इस तरह ना चलो उहदे विच ही चलना जिद नहीं करनी भाणे दे विच चलना है सिखी केवल भाणे विच लियाउंदी है सिखी कोई खास तरह की रहत दृढ़ करके तो उन्हूं ये नहीं कहिंदी भी इस तरह करो खास तरह के बन जाओ भाणे विच लियाउंदी भाणा की है भी सन्मुख रह के चलना है जिस सच की तुसीं पहचान कर ली है उस सच नूं देखी जाओ तो जिहड़ा नाद सब दे अंदर वज रहा बाहर वज रहा चारे कुलां दे विच वज रहा वरना च वज रहा चारे खाणियां च वज रहा उस नाद नूं सुनी जाओ उही सर्वोत्तम कथा सर्वोत्तम जाप सर्वोत्तम हुक्म है एको नाम हुक्म है नानक सतगुरु दी अबजाई जीओ उहनूं सुनी जाओ जदों नाम नूं ते सच नूं जीव देखी जांदा है नाम नूं सुनी जांदा है गुरमंत्र दा ज्ञान करी जांदा है वह जीव नूं कदे भी मैल नहीं लगती कदे भी जीव जिहड़ा है विचारां फुरनियां दे विच ओह उलझदा नहीं ते इस तरह करके फिर आपां नूं जिहड़ी भगती दस दित्ती है वो है प्राणी एको नाम त्याओ नाम नूं त्याओ वार वार जपो इहदे विचों फिर इन्नी विवेकता प्रगट हो जाती है नाम नूं सुन सुन के सहज सुभाए तुहाडे अंदर खंडां ब्रह्मंडां दा ज्ञान प्रगट होण लग जाएगा जिवें दुनियावी विज्ञानिक ने यह बड़े बड़े अरबां खरबां डालर खर्च के दूजे ग्रहों की खोज कर रहे हैं मिसाइलां बना रहे हैं कंप्यूटर सिस्टम सैटेलाइट के थ्रू कर रहे हैं जिवें अज आप खबर पढ़ते हैं भी इंडिया वालिया ने उपर चंद्रमा ते यान भेजता जी ये दुनियावी ने इन्हां बारे महाराज कहिंदे आ सुन गल्लां आकाश की इन्हां नूं की कहिंदे कीटां आई रीस कीड़े कहिंदे ने इन्हां नूं भी जदों पानी आ जांदा है ते रब तां कीड़ियां नूं बचाउण दे लई उन्हां नूं खंभ दे दिंदा एक दो रातां लई ते उह भवटे भई आपदा पानी तों बचा करके उड़ जाण ते उह जिहड़े आ रीस दे विच समझ बैठदे ने भी खरे असीं हुण बराबर दे उड्डण वाले कीड़े हो गए आ उन्हां नूं टैंपरेरी दिंदी आ कुदरत खंभ भी जिन्ने दिन बरसाती है गए ने आप आपकी जान बचाओ खंभ लाओ उडो तो आपदे आप नूं सेफ कर लो वह सोचते हैं बई असी तो पूरे हो गए उस चीज़ मार खा जाते हैं खंभ भी दिते जाते हैं पर सवेरे वेख्या जी डुब के मरे पाते हैं क्यों हम आ जाती नालों नाल ये इंसान नूं तां थोड़ी जी एक महाराज ने सोझी दिती है बई तुसी दुनिया च रहना है सुख सहूलतों के लिए थोड़ा जहा दिमाग खोल दिता है कुदरत ने आपका कार गड्डी जो मर्जी सहूलत के लिए उन्नी की जानकारी उन्होंने दे दी है बई तू सारे तेरे भरा ने तेरे ते ते मैं विश्वास किया तू अपना दे सुख दे सारियां वो एक दे दिमाग में बैठ के खोज कर दिती वो अग सारे फैल जाती वो कीड़े जेड़े वो फिर होंदे है वह आकाश के विचों मालक तो खंडा ब्रह्मंडा नूं पालन वाला है बिना थम्मिया तो धरतियां नूं कमाउंदा पिया वो माड़ी मोटी जदों कोई बिजली बना दी कार बना दी वह आंदा भी लै रब कि चीज़ है मैं ही रब
ਤੇ ਜਿਹੜੇ ਗੁਰਮੁਖ ਹੁੰਦੇ ਆ ਨਾਦ ਨਾਲ ਜੁੜੇ ਹੁੰਦੇ ਆ ਉਹ ਇਸ ਤਰ੍ਹਾਂ ਨਹੀਂ ਚੱਲਦੇ। ਨਾਦ ਜਿਹੜਾ ਹੈ, ਸ਼ਬਦ ਜਿਹੜਾ ਹੈ, ਉਹ ਪੂਰੀ ਯੂਨੀਵਰਸ ਦੇ ਵਿੱਚ ਕਨੈਕਟ ਹੈ, ਹਰ ਜਗ੍ਹਾ 'ਤੇ ਚੱਲਦਾ ਪਿਆ, ਹਰ ਇੱਕ ਜੀਵ ਦੇ ਵਿੱਚ ਚੱਲਦਾ ਪਿਆ, ਹਰ ਆਕਾਸ਼ ਵਿੱਚ, ਸੱਤ ਆਕਾਸ਼, ਸੱਤ ਪਤਾਲ, ਜਿੰਨੇ ਤਾਰੇ, ਜਿੰਨੇ ਖੰਡ ਬ੍ਰਹਮੰਡ, ਸਭ ਜਗ੍ਹਾ ਨਾਦ ਚੱਲਦਾ ਪਿਆ, ਸ਼ਬਦ ਦੀ ਆਵਾਜ਼ ਚੱਲਦੀ ਪਈ। ਅਤੇ ਜੋ ਨਾਦ ਨਾਲ ਕਨੈਕਟ ਹੋ ਗਿਆ ਉਹ ਯੂਨੀਵਰਸਲ ਕਨੈਕਟੀਵਿਟੀ ਦੇ ਵਿੱਚ ਕਨੈਕਟ ਹੋ ਗਿਆ। ਜਿਵੇਂ ਆਪਾਂ ਸੈਟੇਲਾਈਟ ਦੀ ਰੇਂਜ ਤਾਂ ਆ ਰਹੀ ਹੈ, ਪਰ ਜਦੋਂ ਫੋਨ ਵਿੱਚ ਸਿਮ ਪਾਵਾਂਗੇ, ਸਿਮ ਉਹਦੇ ਨਾਲ ਕਨੈਕਟ ਹੋ ਜਾਂਦੀ ਹੈ। ਜਦੋਂ ਨਾਦ ਦੇ ਵਿੱਚ ਆਪਾਂ ਕਨੈਕਟ ਹੋ ਗਏ, ਸਾਰੇ ਯੂਨੀਵਰਸਲ ਤੌਰ 'ਤੇ ਆਪਾਂ ਕਨੈਕਟ ਹੋ ਗਏ, ਉਸ ਤੋਂ ਬਾਅਦ ਗੁਰਮੁਖ ਨੂੰ ਨਾਦ ਦੇ ਨਾਲ ਕਨੈਕਟ ਕਰਕੇ ਸਰੀਰ ਛੱਡਣਾ ਸਿਖਾਇਆ ਜਾਂਦਾ ਹੈ, ਵੀ ਇਸ ਤਰ੍ਹਾਂ ਸਰੀਰ ਛੱਡੋ, ਨੌ ਦਰਵਾਜ਼ਿਆਂ ਨੂੰ ਛੱਡੋ। ਹੁਣ ਗੁਰਮੁਖ ਜਦੋਂ ਨੌ ਦਰਵਾਜ਼ਿਆਂ ਨੂੰ ਛੱਡ ਕੇ ਨਾਦ ਦੇ ਵਿੱਚ ਕਿਸੇ ਵੀ ਜਗ੍ਹਾ ਦਾ ਧਿਆਨ ਲੈਣਾ ਚਾਹੇਗਾ, ਉਹ ਦੇਖਣਾ ਚਾਹੇਗਾ ਕਿਸ ਗ੍ਰਹਿ 'ਤੇ ਜੀਵਨ ਹੈ, ਕਿਸ ਗ੍ਰਹਿ 'ਤੇ ਪਾਣੀ ਹੈ, ਕਿਸ ਗ੍ਰਹਿ ਦੇ ਉੱਪਰ ਵਿਸਫੋਟ ਹੋਇਆ, ਕਿਸ ਗ੍ਰਹਿ ਦੇ ਉੱਪਰ ਉਜਾੜਾ ਪੈ ਚੁੱਕਿਆ, ਕਿੱਥੇ ਮਨਮੁੱਖਾਂ ਦੇ ਉਜਾੜਾ ਪਾ ਦਿੱਤਾ, ਕਿੱਥੇ ਹਜੇ ਸ਼ਬਦ ਪ੍ਰਚਾਰ ਚੱਲ ਰਿਹਾ। ਕਿਉਂਕਿ ਮਹਾਰਾਜ ਨੇ ਕਿਹਾ, ਕਈ ਵਾਰ ਪਸਰਿਓ ਪਸਾਰ, ਸਦਾ ਸਦਾ ਇੱਕ ਇਕੰਕਾਰ, ਕਿੰਨੇ ਗ੍ਰਹਿ ਚੱਲਦੇ ਪਏ ਨੇ, ਲੱਖ ਧਰਤੀਆਂ, ਲੱਖ ਆਕਾਸ਼। ਅਤੇ ਉਹ ਨਾਦ ਦੇ ਵਿੱਚ ਧਿਆਨ ਧਰ ਕੇ ਜਿੱਥੇ ਵੀ ਉਹ ਜਾਏਗਾ, ਧਿਆਨ ਜਿਹੜਾ ਸੂਖਮ ਹੁੰਦਾ ਹੈ, ਧਿਆਨ ਇੱਕ ਤਾਕਤ ਹੁੰਦੀ ਹੈ, ਉਹ ਨਾਦ ਦੇ ਰਾਹੀਂ ਕਨੈਕਟ ਹੋ ਕੇ ਉਸੇ ਧਰਤੀ 'ਤੇ ਜਾ ਸਕਦਾ। ਅਤੇ ਉਹਦੀ ਸੂਖਮ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ, ਅਤੇ ਉਹ ਜਿਹੜਾ ਸੂਖਮ ਦੀ ਤਾਕਤ ਹੈ ਉੱਡਣ ਦੀ, ਉਹ ਨਾਦ ਦੇ ਵਿੱਚੋਂ ਲੈਂਦਾ। ਨਾਦ ਉਹਨੂੰ ਤਾਕਤ ਦਿੰਦਾ, ਉਹਨੂੰ ਜੋ ਮਰਜ਼ੀ ਦੇ ਦਿਖਾ ਲਓ। ਜਿਹੜੇ ਲੱਖਾਂ ਅਰਬਾਂ ਖਰਬਾਂ ਡਾਲਰ ਖਰਚ ਕੇ ਸਾਇੰਸ ਜਿਹੜੀ ਹੈ ਉਹ ਮਾੜਾ ਮੋਟਾ ਫਿਰ ਵੀ ਉਹਨਾਂ ਨੂੰ ਸਮਝ ਆਉਂਦਾ, ਕੋਈ ਨਹੀਂ ਆਉਂਦਾ, ਗੁਰਮੁਖ ਨਾਦ ਦੇ ਨਾਲ ਬੜੀ ਛੇਤੀ ਕਰ ਸਕਦੇ ਨੇ, ਖੇਲ ਵਿੱਚ ਨਿਕਲ ਸਕਦੇ ਆ, ਕਿਉਂਕਿ ਉਹ ਖੰਡ ਬ੍ਰਹਿਮੰਡ ਦਾ ਰਾਜ ਹੈ। ਤਾਂ ਹੀ ਉਹਨਾਂ ਨੇ ਕਿਹਾ ਨਾ, ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਖੰਡਾ ਬ੍ਰਹਮੰਡਾਂ ਦੇ ਵਿੱਚ ਉਹਨਾਂ ਦੀ ਸੋਭਾ ਹੁੰਦੀ, ਖੰਡਾ ਬ੍ਰਹਮੰਡਾਂ ਵਿੱਚ ਵਿਚਰਨਾ ਜਾਣਦੇ ਨੇ ਸੁਖਮ ਰੂਪ 'ਚ। ਮਹਾਰਾਜ ਕੀ ਕਹਿੰਦੇ, ਬਾਬੇ ਤਾਰੇ ਚਾਰੇ ਚੱਕ, ਇਕੱਲਾ ਚਾਰੇ ਦਿਸ਼ਾਵਾਂ ਵਿੱਚ ਇੱਥੇ ਪ੍ਰਚਾਰ ਨਹੀਂ ਕੀਤਾ, ਬਾਬੇ ਤਾਰੇ ਚਾਰੇ ਚੱਕ ਹੋਰ ਕਿੱਥੇ ਪ੍ਰਚਾਰ ਕੀਤਾ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਨੌ ਖੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਰਹੇ ਸੁਖਮ ਰੂਪ 'ਚ। ਐਸੇ ਐਸੇ ਗੁਰਮੁਖ ਜਾਗਰਤ ਅਵਸਥਾ ਵਾਲੇ ਪਏ ਨੇ, ਜਿਨ੍ਹਾਂ ਨੇ ਵਿਵੇਕ ਬੁੱਧੀ ਕਰਕੇ ਉਹ ਸੁਖਮ ਦੇ ਵਿੱਚ ਸੰਗਤ ਕਰਨ ਆਉਂਦੇ ਹੈ। ਜਿਵੇਂ ਆਪਾਂ ਇੱਥੋਂ ਉੱਡ ਕੇ ਆਏ, ਕਨੇਡਾ, ਕਨੇਡਾ ਤੋਂ ਗਏ ਇੰਡੀਆ, ਇੰਡੀਆ ਤੋਂ ਅਮੈਰੀਕਾ, ਕਈਆਂ ਦਾ ਇੰਨਾ ਪ੍ਰਚੰਡ ਗਿਆਨ ਹੋ ਜਾਂਦਾ ਹੈ, ਉਹ ਆਪਦੇ ਜੀਵਨ ਦਾ ਲਾਹਾ ਲੈਣ ਦੇ ਲਈ ਉਹਨਾਂ ਦੇ ਧਿਆਨ ਦੀ ਇਕਾਗਰਤਾ ਇੰਨੀ ਬਣ ਜਾਂਦੀ, ਉਹ ਦੂਸਰੀਆਂ ਗ੍ਰਹਿ 'ਤੇ ਸੁਖਮ ਰੂਪ ਦੇ ਵਿੱਚ ਫਿਰ ਸੁਨ ਮੰਡਲ ਦੇ ਵਿੱਚ ਸੰਗਤ ਕਰਦੇ ਨੇ ਧਿਆਨ ਕਰਕੇ। ਜਿਵੇਂ ਆਪਾਂ ਸੁਪਨਾ ਵੇਖਦੇ ਹਾਂ, ਸੁਪਨਾ ਚੱਲ ਪਿਆ, ਆਪਣੀ ਵੀ ਕਨੈਕਟੀਵਿਟੀ ਉਸ ਮੰਡਲ 'ਚ ਹੁੰਦੀ, ਪਰ ਉੱਥੇ ਆਪਾਂ ਦੁਨਿਆਵੀ ਇੱਧਰ ਦੀਆਂ ਕਾਰਾਂ ਜੀਪਾਂ ਦੇਖੀ ਜਾਂਦੇ ਹਾਂ, ਲੜਾਈ ਹੋ ਗਈ ਜੀ ਸੁਪਨੇ 'ਚ, ਪਤਾ ਨਹੀਂ ਕੀ ਦੇਖ ਗਿਆ, ਕਨੈਕਟੀਵਿਟੀ ਹੋਈ ਪਰ ਅਭਿਆਸ ਨਾ ਹੋਣ ਕਰਕੇ ਉੱਥੇ ਦਿਖਿਆ ਨਹੀਂ ਕੁਛ। ਜਿਵੇਂ ਟੀ ਵੀ ਤਾਂ ਘਰ ਲੈ ਆਉਂਦਾ ਅਤੇ ਅੱਗੋਂ ਅੰਟੀਨੇ ਨੇ ਸਿਗਨਲ ਹੀ ਨਹੀਂ ਫੜਿਆ, ਉਹ ਚੈਨਲ ਕਲੀਅਰ ਨਹੀਂ ਹੋਇਆ, ਛਾਂ ਛਾਂ ਕਰੀ ਗਿਆ, ਉਹ ਆਹਦੇ ਵਿੱਚ ਜੇ ਚਲਾਉਣਾ ਹੈ ਤਾਂ ਕੋਈ ਪੈਸੇ ਲਾਉਣੇ ਪੈਣਗੇ, ਵੱਡੀ ਛਤਰੀ ਲਿਆਓ, ਇਹਦੇ 'ਚ ਪਵਾਓ 500,000 ਰੁਪਈਆ, ਫਿਰ ਚੱਲਣਗੇ ਸਾਫ, ਠੀਕ ਹੈ। ਇਸ ਤਰ੍ਹਾਂ ਵੀ ਜੇ ਅਭਿਆਸ ਕਰੋਗੇ, ਅਭਿਆਸ ਕਰਕੇ ਸ਼ਬਦ ਦੇ ਵਿੱਚ ਧਿਆਨ ਦਿਓਗੇ, ਸਾਫ ਵਿਖਣ ਲੱਗ ਜਾਏਗਾ ਅੱਗੋਂ। ਇਹ ਗੁਰਮੁਖ ਨੂੰ ਕਨੈਕਟ ਕੀਤਾ ਯੂਨੀਵਰਸ ਦੇ ਨਾਲ, ਵੀ ਤੈਨੂੰ ਪਰਵਾਹ ਨਾ ਹੋਵੇ, ਜਿੱਥੇ ਵੀ ਤੂੰ ਸੁਖਮ ਰੂਪ 'ਚ ਵਿਚਰ ਸਕੇ, ਤੂੰ ਆਨੰਦ ਲੈ ਸਕੇ ਸਾਰਾ। ਹੁਣ ਉਹਨਾਂ ਨੇ ਜਿਹੜੇ ਵਿਚਰੇ, ਉਹਨਾਂ ਨੇ ਦੇਖਿਆ ਬਈ ਇੱਕ ਸਾਡੀ ਧਰਤੀ ਹੈ, ਇਸ ਧਰਤੀ ਤੋਂ ਇਲਾਵਾ 7 ਧਰਤੀਆਂ ਹੋਰ ਨੇ, ਅਤੇ 9ਵੀਂ ਧਰਤੀ ਉਹਨਾਂ ਨੇ ਸਰੀਰ ਨੂੰ ਗਿਣਿਆ। ਉਹਨਾਂ ਨੇ ਵੇਖਿਆ ਉੱਤੇ ਕਨੈਕਸ਼ਨ ਜਾ ਕੇ, ਅਤੇ ਉਹਨਾਂ ਫਿਰ ਸੰਸਾਰ ਦੇ ਵਿੱਚ ਆ ਕੇ ਦੱਸਿਆ, 8 ਪੈਰੀ 8 ਖੰਡ, 9ਵਾਂ ਖੰਡ ਸਰੀਰ। 8 ਪੈਰਾਂ ਨੂੰ 8 ਖੰਡਾਂ ਦੇ ਉੱਪਰ ਲਿਖ ਦਿੱਤਾ, ਉਹਨਾਂ ਦੇ ਨਾਮ ਦੱਸ ਦਿੱਤੇ, ਸੋਮ, ਮੰਗਲ, ਬੁੱਧ, ਵੀਰ, ਸ਼ੁਕਰ, ਸ਼ਨੀ, ਐਤ, ਜਿਸ ਤਰ੍ਹਾਂ ਇੰਗਲਿਸ਼ ਦੇ ਵਿੱਚ ਪ੍ਰਚਾਰ ਹੋਇਆ ਸੰਡੇ, ਮੂਨਡੇ, ਇਸ ਤਰ੍ਹਾਂ ਕਿ ਟਿਊਜ਼ਡੇ,
ਇਹ ਸਾਰੇ ਗ੍ਰਹਿਆਂ ਨੂੰ ਵੇਖਿਆ, ਉਹਨਾਂ ਨੇ ਦੱਸ ਦਿੱਤਾ। ਫਿਰ ਜਾ ਕੇ ਉਹਨਾਂ ਨੇ ਸਹਿਜ ਦੇ ਵਿੱਚ ਜਾ ਕੇ ਵੇਖਿਆ, ਉਸ ਤੋਂ ਵੱਧ ਪਾਵਰ ਵਾਲੇ ਗੁਰਮੁਖ ਆਏ, ਉਹਨਾਂ ਨੇ ਦੇਖ ਦਿੱਤਾ ਬਈ ਇੱਕ ਆਪਣੀ ਧਰਤੀ ਹੈ, 12 ਗ੍ਰਹਿ ਇਸ ਤੋਂ ਬਾਹਰ ਨੇ, 14ਵਾਂ ਗ੍ਰਹਿ ਜਿਹੜਾ ਖੰਡ ਹੈ ਉਹ ਸਾਡਾ ਸਰੀਰ ਹੈ। ਉਹਨਾਂ ਨੇ 14 ਖੰਡਾਂ ਦੀ ਖੋਜ ਕਰ ਲਈ। ਉਹਨਾਂ ਨੇ ਵੱਖਰੇ ਵੱਖਰੇ ਜਿਸ ਤਰ੍ਹਾਂ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਇਹ ਮਹੀਨਿਆਂ ਦੇ ਹਿਸਾਬ ਨਾਲ ਇਹਨਾਂ ਦੇ ਦਿਨਾਂ ਵਾਰਾਂ ਦਾ ਕੱਢ ਕੇ 12 ਅਤੇ 13ਵਾਂ ਧਰਤੀ, 14 ਸਾਡਾ ਸਰੀਰ, 14 ਖੰਡ ਲੱਭ ਲਏ। ਇਸ ਤਰੀਕੇ ਗੁਰਮੁਖ ਉੱਡਦੇ ਗਏ ਸ਼ਬਦ ਸੁਰਤ ਦੇ ਵਿੱਚ, ਮਿਹਨਤ ਕਰਕੇ ਖੋਜ ਕਰਦੇ ਗਏ। ਕੁਛ ਐਸੇ ਆਏ, ਫਿਰ ਉਹਨਾਂ ਨੇ ਸੂਰਜ ਦੀ ਚਾਲ ਲੱਭੀ, ਉਹਨਾਂ ਨੇ ਗਿਣ ਕੇ ਸੂਰਜ ਦੀ ਚਾਲ ਸਮਾਂ ਬਣਾ ਦਿੱਤਾ, ਜਿਹੜਾ ਆਪਣੇ 11 ਵੱਜਦੇ ਨੇ, 12 ਵੱਜਦੇ ਨੇ। ਇਹ ਸਾਰੀ ਗੁਰਮੁਖਾਂ ਦੀ ਖੋਜ ਹੈ। ਫਿਰ ਕੋਈ ਸਮਾਂ ਐਸਾ ਆਇਆ, ਉਹਨਾਂ ਨੇ ਇੱਕ ਇੱਕ ਦਿਨ ਗਿਣ ਕੇ ਵੀ ਕਦੋਂ ਵੱਧਦਾ ਹੈ, ਕਦੋਂ ਘੱਟਦਾ, ਮਹੀਨਿਆਂ 'ਚ ਵੰਡ ਕੇ ਤਰੀਕਾਂ ਬਣਾ ਦਿੱਤੀਆਂ। ਇਹ ਵੀ ਸਾਰੀ ਗੁਰਮੁਖ ਦੀ ਖੋਜ ਹੈ। ਹੁਣ ਸਾਇੰਸ ਬਣੇ ਹੋਏ ਕੈਲੰਡਰ ਨੂੰ ਖੋਜਦੀ ਹੈ ਵੀ ਇਹ ਕਿਵੇਂ ਬਣਿਆ, ਕਿੱਥੋਂ ਗਿਣਿਆ, ਕੀ ਹੋਇਆ। ਕਦੇ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਆ, ਕਦੇ ਵੇਦ ਪੜ੍ਹਦੇ ਨੇ, ਕਦੇ ਪੁਰਾਣੇ ਕੋਈ ਰਿਸ਼ੀਆਂ ਦੇ ਗ੍ਰੰਥ ਪੜ੍ਹਦੇ ਨੇ ਵੀ ਕਿਵੇਂ ਉਹਨਾਂ ਨੇ ਲੱਭ ਲਿਆ ਇਹ ਸਾਰਾ। ਇਹ ਹੁਣ ਹਜ਼ਾਰਾਂ ਲੱਖਾਂ ਡਾਲਰ ਇੱਕ ਕੋਈ ਜਹਾਜ਼ ਪਹੁੰਚ ਵੀ ਗਿਆ ਅਤੇ ਬੜੀ ਵਰਲਡ ਦੇ ਵਿੱਚ ਸ਼ੋਭਾ ਹੁੰਦੀ ਵੀ ਪਹੁੰਚ ਗਿਆ ਜੀ, ਚੰਦਰਮਾ 'ਤੇ ਪਹੁੰਚ ਗਿਆ ਇੱਕ ਜਹਾਜ਼। ਹੁਣ ਉਹ ਫੋਟੋਆਂ ਭੇਜ ਰਿਹਾ ਉੱਥੋਂ, ਉਹ ਫੋਟੋ ਉੱਥੋਂ ਖਿੱਚਦਾ ਭੇਜਦਾ, ਅਤੇ ਗੁਰਮੁਖ ਜਿਹੜਾ ਉਹਦੇ ਵਿੱਚ ਇੰਨੀ ਤਾਕਤ ਸਟੋਰ ਕੀਤੀ ਜਾ ਸਕਦੀ, ਉਹ ਲਾਈਵ ਵੇਖ ਸਕਦਾ। ਮਹਾਰਾਜ ਮੋਹਰ ਲਾਈ ਨਾ ਭਾਈ ਗੁਰਦਾਸ ਜੀ ਨੇ, ਬਾਬੇ ਤਾਰੇ ਚਾਰੇ ਚੱਕ ਨੌ ਖੰਡ ਪ੍ਰਿਥਵੀ, ਨੌਵਾਂ ਖੰਡਾਂ ਦੀਆਂ ਪ੍ਰਿਥਵੀ ਤੱਕ ਜਾ ਕੇ ਨੌ ਖੰਡ ਪ੍ਰਿਥਵੀ ਸੱਚਾ ਟੋਆ ਦਿੱਤਾ। ਗੁਰਮੁਖ ਕੱਲ ਵਿੱਚ ਪ੍ਰਗਟ ਹੋਇਆ ਅਤੇ ਉਹਨਾਂ ਜੇ ਆਪ ਵੇਖਿਆ ਤਾਂ ਉਹ ਆਪਾਂ ਨੂੰ ਵੀ ਦੱਸ ਗਏ, ਤੁਸੀਂ ਵੇਖ ਸਕਦੇ ਹੋ। ਪਰ ਜੁਗਤੀ ਬੜੀ ਗੂਝ ਦੱਸੀ ਹੈ ਅਤੇ ਕਹਿੰਦੇ ਸਮਾਂ ਕੱਢ ਲਓ, ਇਹ ਕਰਮ ਇਸੇ ਤਰ੍ਹਾਂ ਚੱਲੀ ਜਾਣਗੇ, ਇਹਨਾਂ ਕਰਮਾਂ ਦੇ ਉੱਪਰ ਉੱਠ ਕੇ ਤੁਸੀਂ ਅੰਦਰਲਾ ਵੇਖ ਸਕਦੇ ਜੀ। ਇੱਕ ਵੱਖਰਾ ਸੁਰਤ ਦਾ GPS ਸਿਸਟਮ ਚੱਲ ਪੈਂਦਾ, ਜਿਹਨੂੰ ਸਾਇੰਸ ਕਹਿੰਦੀ ਟੈਲੀਪੈਥੀ। ਕਰਨ ਦੀ ਕੋਸ਼ਿਸ਼ ਕਰਦੇ ਨੇ ਪਰ ਹੁੰਦੀ ਨਹੀਂ, ਉਹ ਸ਼ਬਦ ਦੁਆਰਾ ਹੁੰਦੀ ਹੈ। ਹੁਣ ਉਹ ਟੈਲੀਪੈਥੀ ਕਰਦੇ ਸ਼ਬਦ ਦੁਆਰਾ ਇੱਕ ਦੂਜੇ ਨਾਲ ਗੁਰਮੁਖ ਸੰਪਰਕ ਕਰਦੇ ਨੇ, ਅਤੇ ਇੰਨਾ ਉਹਨਾਂ ਦੀ ਵਿਵੇਕ ਬੁੱਧ ਹੋ ਗਈ। ਬਾਬਾ ਬਿਧੀ ਚੰਦ ਜੀ ਦੀ ਆਪਾਂ ਸਾਖੀ ਪਹਿਲਾਂ ਵੀ ਕਰਦੇ ਹੁੰਦੇ ਹਾਂ, ਇੰਨੀ ਵਿਵੇਕ ਬੁੱਧ ਸ਼ਬਦ ਦੇ ਵਿੱਚ ਸਮਾ ਗਈ ਕਿ ਸ਼ਬਦ ਉਹਨਾਂ ਦਾ ਰੱਖਿਆ ਚੱਕਰ ਬਣਾ ਲੈਂਦਾ, ਨਾ ਉਹਨਾਂ ਨੂੰ ਅੱਗ ਸਾੜ ਸਕੇ, ਨਾ ਉਹਨਾਂ ਨੂੰ ਪਾਣੀ ਡੋਬ ਸਕੇ। ਕਿਉਂਕਿ ਕਬੀਰ ਸਾਹਿਬ ਨੇ ਵੀ ਦੱਸਿਆ ਨਾ, ਜਦੋਂ ਸ਼ਬਦ ਦਾ ਪ੍ਰਚਾਰ ਕੀਤਾ ਉਸ ਸਮੇਂ ਦੇ ਹੁਕਮਰਾਨ ਨੇ, ਬੜਾ ਹਕੂਮਤ ਦਾ ਜ਼ੋਰ ਸੀ, ਗੁਰਮੁਖਾਂ ਦੇ ਨਾਲ ਹਮੇਸ਼ਾ ਹੀ ਹਕੂਮਤ ਦੀ ਟੱਕਰ ਹੁੰਦੀ ਹੈ। ਉਹਨਾਂ ਆਖਿਆ ਵੀ ਇਹ ਗੱਲ ਜਿਹੜਾ ਹੈ ਕਾਫਰ ਹੈ, ਹਿੰਦੂਆਂ ਦੇ ਪੱਖ ਦੀ ਕਰਦਾ ਹੈ, ਇਹ ਅਕਾਲ ਪੁਰਖ ਦੀ ਗੱਲ ਕਰਦਾ ਹੈ, ਇਹ ਸਾਡਾ ਨਾਮ ਨਹੀਂ ਜਪਾਉਂਦਾ। ਉਹਨਾਂ ਨੇ ਚੁੱਕ ਕੇ ਕਬੀਰ ਨੂੰ ਜੰਜੀਰੀਆਂ ਨਾਲ ਬੰਨ੍ਹ ਕੇ ਅਤੇ ਗੰਗਾ 'ਚ ਸਿੱਟਤਾ। ਹੁਣ ਉਹ ਕਨੈਕਟ ਹੋ ਚੁੱਕੀ ਸੀ ਨਾਦ ਨਾਲ। ਕਬੀਰ ਸਾਹਿਬ ਦਾ ਇੰਨਾ ਅਭਿਆਸ ਹੋ ਗਿਆ ਸੀਗਾ, ਜਿਵੇਂ ਆਪਣਾ ਤਾਂ ਮਨ ਸੱਚ ਦੇ ਵਿੱਚ ਸਮਾਉਂਦਾ ਹੈ, ਆਪਾਂ ਸਰੀਰ ਛੱਡਿਆ, ਮਨ ਸੱਚ ਸਮਾ ਗਿਆ। ਉਹਨਾਂ ਦੇ ਇੰਨਾ ਅਭਿਆਸ ਕਰ ਲਿਆ ਸੀ ਸਾਹਮਣੇ ਸੱਚ ਨੂੰ ਦੇਖ ਕੇ, ਆਹ ਦੁਨਿਆਵੀ ਤਨ ਵੀ ਸਾਹਮਣੇ ਸੁਣ ਵਿੱਚ ਸਮਾ ਜਾਂਦਾ ਸੀ। ਕੀ ਜੁਗਤ ਲਿਖਦੇ ਨੇ, ਨਿਰੰਕਾਰ ਮੈਂ ਆਕਾਰ ਸਮਾਵੈ, ਅਕਲ ਕਲਾ ਸੱਚ ਸਾਚ ਟਕਾਵੈ, ਸੋ ਨਰਗਰਬ ਜੋਨੀ ਆਵੈ। ਅਕਲ ਅਤੇ ਕਲਾ ਵੀ ਸਾਰੀ ਇੱਥੇ ਖਾਲੀ ਸਮਾ ਜਾਂਦਾ ਸੀ। ਅਤੇ ਫਿਰ ਉਹਨਾਂ ਨੇ ਆਪ ਦੱਸਿਆ, ਗੁਰਬਾਣੀ ਨੇ ਮੋਹਰ ਲਾਈ ਹੈ ਵੀ ਕਲਾ ਵਰਤੀ, ਕਹਿੰਦੇ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਗੰਗਾ ਜੰਜੀਰੀਆਂ ਪੜ੍ਹ ਕੇ ਸੜ ਦਿੱਤਾ, ਉਹਨਾਂ ਨੇ ਧਿਆਨ ਲਾਇਆ ਸੱਚ ਵਿੱਚ, ਤੱਤਾਂ 'ਚ ਤੱਤ ਮਿਲ ਗਿਆ। ਹੁਣ ਜੰਜੀਰੀ ਸਰੀਰ ਨੂੰ ਬੰਨਣਾ ਸੀਗਾ ਅਤੇ ਸਰੀਰ ਵਿੱਚੋਂ ਸੁੰਨ 'ਚ ਵੜ ਗਿਆ ਜੰਜੀਰੀ ਇੱਕ ਪਾਸੇ, ਅਤੇ ਕਬੀਰ ਸਾਹਿਬ ਮਿਰਗਸ਼ਾਲਾ 'ਤੇ। ਉਹਨਾਂ ਦੱਸਿਆ ਵੀ ਇਹ ਜੁਗਤ ਲਾਈ ਅਸੀਂ ਸ਼ਬਦ ਦੁਆਰਾ, ਅਤੇ ਉਹ ਹੈਰਾਨ ਹੋ ਗਿਆ ਵੀ ਇਹਨੂੰ ਤਾਂ ਪਾਣੀ ਸੁੱਟਿਆ ਸੀ। ਫਿਰ ਨਾਮਦੇਵ ਜੀ ਕਹਿੰਦੇ ਨੇ ਬਈ ਸਾਨੂੰ ਹੱਥਾਂ ਪੈਰਾਂ ਨੂੰ ਬੰਨ੍ਹ ਕੇ ਅਤੇ ਹਾਥੀ ਨੂੰ ਸ਼ਰਾਬ ਪਿਆ ਕੇ ਅਤੇ ਉਹਨੂੰ ਪਿੱਛੋਂ ਸੂਲਾ ਮਾਰਨ ਵੀ ਇਹਦੇ ਉੱਤੇ ਦੱਬੇ। ਉਹਨਾਂ ਧਿਆਨ ਸੱਚ ਵਿੱਚ ਰੱਖਿਆ, ਕਹਿੰਦੇ ਹਾਥੀ ਦੇ ਮਸਤਕ 'ਤੇ ਵੀ ਉਹ ਬੈਠਾ ਸੀ, ਮੇਰੇ 'ਤੇ ਵੀ ਉਹ ਬੈਠਾ ਸੀ, ਉਹ ਹਾਥੀ ਨੂੰ ਫੁਰਨਾ ਨਾ ਆਉਣ ਦੇਵੇ ਮਾਰਨ ਦਾ, ਹਾਥੀ 'ਚ ਉਹਨੇ ਸਹਿਜ ਪਾ ਦਿੱਤਾ। ਉੱਥੇ ਹੈਰਾਨ ਹੋ ਗਿਆ। ਗੁਰਮੁਖ ਉਸ ਯੂਨੀਵਰਸ ਦੇ ਨਾਲ ਕਨੈਕਟ ਹੋ ਜਾਂਦੇ ਨੇ ਜਾ ਕੇ, ਜਿੱਥੋਂ ਸਾਰਾ ਵਿਧਾਨ ਕੁਦਰਤ ਦਾ ਚੱਲਦਾ ਪਿਆ, ਅਤੇ ਉਹ ਵਿਧਾਨ ਅੱਗੇ ਰੁੜਦਾ ਹੀ ਨਹੀਂ ਗਾ ਜਿੰਨੀ ਦੇਰ ਤੱਕ ਉਹ ਗੁਰਮੁਖ ਸਹਿਮਤ ਨਹੀਂ ਹੁੰਦੇ। ਅਤੇ ਆਪਾਂ ਪ੍ਰਹਲਾਦ ਜੀ ਦਾ ਦੇਖਦੇ ਹਾਂ ਵੀ ਉਹਨਾਂ ਦਾ ਵੀ ਇੰਨਾ ਅਭਿਆਸ ਸੀ ਵੀ ਤੱਤਾਂ 'ਚ ਤੱਤ ਮਿਲਾ ਜਾਂਦੇ, ਕਿਸ ਤਰ੍ਹਾਂ ਉਹਨਾਂ ਨੂੰ ਪਹਾੜ ਤੋਂ ਸੁੱਟਿਆ ਤਾਂ ਵੀ ਬਚ ਗਏ, ਹੋਲਕਾ ਉਹਨਾਂ ਨੂੰ ਗੋਦੀ ਵਿੱਚ ਲੈ ਕੇ ਬੈਠੀ
ਉਹਨੇ ਤਾਂ ਸਿੱਧੀ ਕਰਕੇ ਵਰ ਪ੍ਰਾਪਤ ਕੀਤਾ ਹੋਇਆ ਸੀਗਾ ਵੀ ਅੱਗ ਨਹੀਂ ਮੈਨੂੰ ਸਾੜ ਸਕਦੀ। ਪਰ ਜਦੋਂ ਭਗਤ 'ਤੇ ਤਸ਼ੱਦਦ ਕੀਤਾ ਉਹਦੀ ਸਿੱਧੀ ਖਤਮ ਹੋ ਗਈ, ਹੋਲਕਾ ਅੱਗ 'ਚ ਸੜ ਗਈ ਪ੍ਰਹਲਾਦ ਸਾਹਿਬ, ਤੱਤਾਂ ਹੀ ਤੱਤ ਮਿਲ ਗਏ, ਉਹਨੂੰ ਕੁਛ ਵੀ ਨਹੀਂ ਹੋਇਆ। ਸੋ ਜਿਹੜੀ ਨਾਮ ਦੀ ਸਿੱਧੀ ਹੈ, ਜੇ ਤੁਸੀਂ ਕਮਾਈ ਕਰੋਗੇ, ਇੰਨੀ ਗੱਲ ਨਹੀਂ, ਹੁਣ ਤਾਂ ਗੁਰਮੁਖਾਂ ਨੂੰ ਭੇਤ ਨਹੀਂ, ਗੁਰਮੁਖ ਕਹਿੰਦੇ ਆ ਪਤਾ ਨਹੀਂ ਕੀ ਟੀ ਟੀ ਜੀ ਚੱਲਦੀ ਹੈ, ਕੋਈ ਕਹਿੰਦਾ ਜੀ ਟਿਨੀਟਸ ਹੈ, ਕੋਈ ਕਹਿੰਦਾ ਸਾਂਹ ਸੂੰ ਜੀ ਹੁੰਦੀ ਹੈ, ਇਹ ਪਤਾ ਨਹੀਂ, ਇਹ ਖਜ਼ਾਨਾ ਆਪਣੇ ਕੋਲ। ਇਹ ਸਾਂਹ ਸੂੰ ਜੀ ਜਿਹੜੀ ਹੈ ਨਾ, ਇਹ ਮਾਲਕ ਦੇ ਮੁੱਖ ਦੀ ਆਵਾਜ਼ ਹੈ, ਇਹਨੂੰ ਕਿਤੇ ਤੁਸੀਂ ਸਿੱਧ ਕਰ ਲਓ, ਇਹਦੇ ਵਿੱਚ ਧਿਆਨ ਦੇ ਦੇ ਕਿ ਇਹਨੂੰ ਸੁਣੀ ਜਾਓ ਸੁਣੀ ਜਾਓ, ਤੁਹਾਡੇ ਕੋਲ ਐਸੀ ਐਸੀ ਤਾਕਤ ਆ ਜਾਏਗੀ ਕਿ ਤੁਸੀਂ ਬ੍ਰਹਿਮੰਡ ਤੁਹਾਨੂੰ ਨਮਸਕਾਰ ਕਰਨਾ ਹੀ ਸ਼ੁਰੂ ਕਰ ਦੇਗਾ। ਇਹ ਨਾਮ ਦਾ ਖਜ਼ਾਨਾ ਹੈ। ਪਰ ਇਹ ਜੌਹਰੀ ਨੂੰ ਪਤਾ ਲੱਗਦਾ, ਜੌਹਰੀ ਸੰਤ ਨੇ ਉਹਨਾਂ ਤੋਂ ਆਪਾਂ ਨੂੰ ਪਤਾ ਲੱਗਦਾ। ਜਿਸ ਤਰ੍ਹਾਂ ਕਹਿੰਦੇ ਬੱਕਰੀਆਂ ਚਾਰਨ ਵਾਲਾ ਸੀ, ਉਹਨੂੰ ਹੀਰਾ ਲੱਭ ਗਿਆ ਜੰਗਲ 'ਚ, ਉਹਨਾਂ ਦਾ ਚਮਕਣਾ ਜਿਹਾ ਵੱਟਾ ਵਧੀਆ, ਮਾਰ ਮਾਰ ਕੇ ਬੱਕਰੀਆਂ ਨੂੰ ਮੋੜਿਆ ਕਰਾਂਗੇ, ਹੈਗਾ ਹੀਰਾ ਸੀ। ਅਤੇ ਕਈ ਟਾਈਮ ਪੱਕਾ ਹੀਰਾ ਮਾਰਿਆ ਕਰੇ, ਜਿਹੜੀ ਬੱਕਰੀ ਮਾੜੀ ਜੀਜੜ 'ਚੋਂ ਬਾਹਰ ਹੋਵੇ ਉਹਦੇ, ਕਹਿੰਦਾ ਬੜਾ ਵਧੀਆ ਵੱਜਦਾ। ਅਤੇ ਉਹਦਾ ਕਿਸੇ ਦਿਨ ਰੋਟੀ ਨਾ ਮਿਲੀ, ਕਹਿੰਦਾ ਪੱਥਰ ਹੀ ਵੇਚ ਆਈਏ, ਅਤੇ ਉੱਥੇ ਗਿਆ ਅਤੇ ਕਹਿੰਦਾ ਰੋਟੀ, ਕਹਿੰਦਾ ਪੱਥਰ ਕਿੰਨੇ ਕੁ ਦਾ ਵਿਕ ਜਾਏਗਾ? ਉਹ ਆਉਂਦਾ ਇੱਥੇ ਪੱਥਰ ਨਹੀਂ ਵਿਕਦੇ, ਸੁਨਿਆਰੇ ਨੂੰ ਪੁੱਛ ਜਾ ਕੇ, ਉੱਥੋਂ ਵੇਚ ਕੇ ਅਤੇ ਪੈਸੇ ਲੈ ਆ ਅਤੇ ਲੈ ਜਾ ਰੋਟੀ। ਸੁਨਿਆਰੇ ਕੋਲ ਗਿਆ, ਉਹ ਕਹਿੰਦਾ ਤੂੰ ਦੱਸ ਕੀਮਤ ਕਿੰਨੀ? ਆਉਂਦਾ ਦੇ ਦੇ ਦੋ ਡੰਗ ਦੀ ਰੋਟੀ ਜੋਗੇ। ਆਉਂਦਾ ਇੰਨੇ 'ਚ ਹੀ? ਉਹ ਆਉਂਦਾ ਇਹਦੇ 'ਚ ਤਾਂ ਇੰਨੀ ਕੀਮਤ ਹੈ ਵੀ ਤੇਰੇ ਸਾਰੀ ਉਮਰ ਦੀ ਰੋਟੀ ਵੀ ਲੰਘ ਜਾਏਗੀ, ਅਤੇ ਅਗਾਂਹ ਤੇਰੇ ਜਵਾਕ ਵੀ ਖਾ ਲੈਣਗੇ। ਅਤੇ ਉਹ ਆ ਹੁਣ ਅਨਹਦ ਨਾਦ ਦੀ ਕਹਾਣੀ ਚੱਲਦੀ ਹੈ, ਪਰ ਸਿੱਖੀ ਦੇ ਵਿੱਚ ਅੱਜ ਤੱਕ ਇਸ ਦਾ ਪ੍ਰਚਾਰ ਨਾ ਹੋਣ ਕਰਕੇ ਕਹਾਣੀ ਨਹੀਂ ਪਤਾ। ਕਿਰਪਾ ਸਾਰਿਆਂ 'ਤੇ ਹੋ ਰਹੀ, ਗੁਰੂ ਸਾਹਿਬ ਕਿਰਪਾ ਕਰੀ ਜਾ ਰਹੇ ਆ ਵੀ ਨਿਕਲ ਜਾਣ ਅੱਗੇ ਆਉਂਦੇ ਹੋਏ ਸਮੇਂ ਨੂੰ ਵੇਖ ਕੇ, ਜੋ ਆਧੁਨਿਕਤਾ ਇੰਨੀ ਆਉਂਦੀ ਪਈ ਹੈ, ਸਹਿ ਸਵਾਏ ਕਿਸੇ ਦਾ ਥੋੜ੍ਹਾ ਜਿਹਾ ਸਿਮਨ ਕਰਕੇ ਕਿਸੇ ਦਾ ਪਿੱਛੋਂ ਸਾਰਿਆਂ ਦੇ ਅੰਦਰ, ਕਿਉਂਕਿ ਵਾਕ ਸੀ ਨਾ ਮਹਾਰਾਜ ਸੱਚੇ ਪਾਤਸ਼ਾਹ ਦਾ ਇਸ ਸਮੇਂ ਨੂੰ ਲੈ ਕੇ, ਗੁਪਤਾ ਨਾਮ ਵਰਤਿਆ ਵਿੱਚ ਕਲਯੁਗ, ਜਿਹੜਾ ਗੁਪਤ ਨਾਮ ਹੈ ਇਹ ਕਲਯੁਗ ਦੇ ਵਿੱਚ ਆ ਕੇ ਪ੍ਰਗਟ ਹੋਵੇਗਾ। ਤਿੰਨ ਯੁੱਗ ਪਿੱਛੇ ਇੰਨਾ ਨਹੀਂ ਨਾਮ ਪ੍ਰਗਟ ਹੋਇਆ ਜਿੰਨਾ ਹੁਣ ਹੋ ਰਿਹਾ। ਗੁਪਤਾ ਨਾਮ ਵਰਤਿਆ ਵਿੱਚ ਕਲਯੁਗ ਘੱਟ ਘੱਟ ਹਰ ਭਰਪੂਰ ਰਿਹਾ, ਘੱਟ ਘੱਟ ਦੇ ਵਿੱਚ ਕਲਯੁਗ ਦੇ ਵਿੱਚ ਨਾਮ ਪ੍ਰਗਟ ਹੋ ਜਾਣਾ। ਕਿਹਨਾਂ ਦੇ? ਨਾਮ ਰਤਨ ਤਿੰਨਾਂ ਹਿਰਦੇ ਪ੍ਰਗਟਿਆ ਜੋ ਗੁਰ ਸਰਨਾਈ ਭੱਜ ਪਿਆ। ਜਿਹੜੇ ਗੁਰੂ ਦੀ ਸ਼ਰਨ 'ਚ ਆਉਣਗੇ ਸਭ ਦੇ ਅੰਦਰ ਨਾਮ ਪ੍ਰਗਟ ਹੋ ਜਾਏਗਾ। ਅਤੇ ਫਿਰ ਵਾਕ ਕੀਤੇ ਹੋਏ ਨੇ ਇਸ ਸਮੇਂ ਨੂੰ ਲੈ ਕੇ ਜੋ ਹੁਣ ਸਮਾਂ ਆਪਣਾ ਸ਼ੁਰੂ ਹੋ ਚੁੱਕਿਆ, ਕਈ ਕੋਟ ਨਾਮ ਰਸ ਪੀਵੈਂ ਅਮਰ ਭਏ ਸਦ ਸਦ ਹੀ, ਜਿਵੇਂ ਕਈ ਕਰੋੜਾਂ ਦੇ ਵਿੱਚ ਨਾਮ ਪ੍ਰਗਟ ਹੋਵੇਗਾ ਅਤੇ ਨਾਮ ਰਸ ਪੀਣਗੇ। ਕਈ ਕੋਟ ਤੱਤ ਕੇ ਬੇਤੇ ਸਦਾ ਨਿਹਾਰੈ ਇੱਕੋ ਨੇਤਰੇ। ਐਸਾ ਸਮਾਂ ਆਏਗਾ ਕਈ ਕਰੋੜਾਂ ਦੇ ਵਿੱਚ ਗੁਰਮੁਖ ਪ੍ਰਗਟ ਹੋ ਜਾਣਗੇ, ਜਿਹੜੇ ਲਗਾਤਾਰ ਸੱਚ ਨੂੰ ਦੇਖੀ ਜਾਣਗੇ, ਨਾਮ ਰਸ ਪੀ ਜਾਣਗੇ, ਜਿਹੜੇ ਲਗਾਤਾਰ ਉਸ ਬ੍ਰਹਮ ਦੀ ਗੱਲ ਕਰੀ ਜਾਣਗੇ। ਹੁਣ ਉਹ ਸਮੇਂ ਦੀ ਸ਼ੁਰੂਆਤ ਆਪਣੀ ਹੋ ਰਹੀ ਹੈ, ਪਰ ਅਜੇ ਅਗਿਆਨਤਾ ਹੋਣ ਕਰਕੇ ਆਪਾਂ ਕਹਿੰਦੇ ਹਾਂ ਜੀ ਇਹ ਬਿਮਾਰੀ ਹੋ ਗਈ ਮੇਰੇ ਕੰਨਾਂ 'ਚ, ਮੈਨੂੰ ਤਾਂ ਜੀ ਇਹ ਪਤਾ ਨਹੀਂ ਖੱਬਿਓ ਸੱਜਿਓ ਕੀ ਹੁੰਦਾ, ਮੈਨੂੰ ਤਾਂ ਜੀ ਨੀਂਦਰ ਨਹੀਂ ਆਉਂਦੀ, ਕਿਉਂਕਿ ਗਿਆਨ ਨਹੀਂ ਹੈਗਾ। ਅੱਜ ਤੱਕ ਉਹ ਜਿਹੜੀ ਪਹਿਲਾਂ ਗੱਲ ਕੀਤੀ ਸਤੋ ਗੁਣੀ ਗਿਆਨ ਹੈ, ਉੱਥੇ ਸੁਰਤੀ ਚਲੀ ਜਾਂਦੀ ਹੈ ਵੀ ਮੈਂ ਜੋੜਿਆਂ ਦੀ ਵੀ ਸੇਵਾ ਕਰਦਾ ਜੀ, ਮੈਂ ਤਾਂ ਜੀ ਗੁਰੂ ਸਾਹਿਬ ਦੀ ਇਮਾਰਤ ਦੀ ਸੇਵਾ ਕਰਦਾ, ਮੈਂ ਚੌਰ ਸਾਹਿਬ ਕਰਦਾ, ਮੈਂ ਸਾਰਾ ਵੀ ਕਰਦਾ। ਉਹ ਠੀਕ ਹੈ, ਮਨ ਨਿਰਮਲ ਹੈ, ਕਰਨੀ ਚਾਹੀਦੀ ਹੈ, ਪਰ ਇਹ ਜਿਹੜਾ ਖਜ਼ਾਨਾ ਤੁਹਾਨੂੰ ਮਿਲ ਗਿਆ ਇਹ ਐਸੀ ਸੇਵਾ ਹੈ ਕਿ ਪੌਣ ਤੁਹਾਡਾ ਚੌਰ ਕਰਨ ਲੱਗ ਪਏਗੀ, ਕਿਉਂਕਿ ਸ਼ਬਦ ਦਾ ਅਤੇ ਸੱਚ ਦਾ ਸਾਰੀ ਆਰਤੀ ਹੁੰਦੀ ਹੈ ਸੱਚ ਦੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ। ਪੌਣ ਚੌਰ ਕਰਦੀ ਫਿਰ ਗੁਰਮੁਖਾਂ ਦਾ, ਕਿਉਂਕਿ ਉਹ ਅਵਿਨਾਸੀ ਰਾਜੇ ਨੇ, ਸਿੰਘਾਸਨ 'ਤੇ ਬੈਠੇ ਹੋਏ ਨੇ ਹਰ ਵਕਤ। ਹੁਣ ਕਿਹੜੇ ਸਿੰਘਾਸਨ 'ਤੇ ਬੈਠੇ ਨੇ? ਆਹ ਸੱਚ 'ਤੇ ਬੈਠੇ ਆ, ਸੱਚ ਦੇ ਨਿੱਜ ਪਦ 'ਤੇ ਨਜ਼ਰਾਂ ਦੁਆਰਾ ਬੈਠੇ ਨੇ। ਅਤੇ ਇੱਥੇ ਜਦੋਂ ਬੈਠਿਆਂ ਨੂੰ ਪੌਣ ਦੇਖਦੀ ਹੈ ਅਤੇ ਉਹਨਾਂ ਦਾ ਸਤਿਕਾਰ ਕਰਦੀ ਹੈ। ਹੁਣ ਆਪਾਂ ਨੂੰ ਨਹੀਂ ਦੇਖਦਾ, ਆਪਾਂ ਦੁਨਿਆਵੀ ਸਿੰਘਾਸਨ ਦੇਖਦੇ। ਜਿਹੜਾ ਅਗਿਆਨਤਾ ਵਸ ਜੀਵ ਹੈ ਉਹ ਗੁਰਮੁਖ ਦੀ ਜਿਹੜੀ ਸੋਭਾ ਹੁੰਦੀ ਹੈ ਉਹਦੇ ਤੋਂ ਜਾਣੂ ਨਹੀਂ ਹੁੰਦਾ, ਉਹਨੂੰ ਦੁਨਿਆਵੀ ਸਟੇਟਸ ਵਿੱਚ ਵੇਖੇਗਾ। ਜਿਵੇਂ ਆਪਾਂ ਗੁਰੂ ਨਾਨਕ ਦੇਵ ਮਹਾਰਾਜ ਦੇ ਵਿੱਚ ਵੇਖਿਆ, ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਮਿਲਾਪ ਪਹਿਲੀ ਵਾਰੀ ਕਰਨਾ ਸੀ ਗੁਰੂ ਨਾਨਕ ਦੇਵ ਮਹਾਰਾਜ ਨਾਲ, ਉੱਧਰ ਜਾ ਰਹੇ ਸੀ ਸੱਚੇ ਪਾਤਸ਼ਾਹ ਜੀ ਦੇ ਘਰ ਪਾਸੇ, ਰਸਤੇ ਦੇ ਵਿੱਚ ਮਹਾਰਾਜ ਕਿਤੇ ਕੰਮ ਚੱਲੇ, ਸਾਦੇ ਕੱਪੜਿਆਂ ਨਾਲ ਦੋ ਗੁਰਮੁਖ ਤੁਰੇ ਆ ਰਹੇ ਪੈਦਲ।
गुरु अंगद देव महाराज उन्होंने रोक के आते भी इतने नानक निरंकारी नाम के प्रचारक ने बड़े बड़े संत ने उन्होंने ही आते कितने जी घर उन्होंने उन्हें घर दस के आता आ सीधा ही है आते मिल जाएंगे आते हाँ मिल जाएंगे बैठे हुए से उ आप तुरे गए बाजारों काम चले गए बाजारों काम करके आए महाराज उत्थे उदो गुरु अंगद देव जी बैठे आ भाई लहणा जी तो जो आके दोबारा उत्थे बैठ गए हाँ जी दसो जी बड़ी सशो पंज विच पै गया भी ये निरंकारी ने जिन्हों का नाम इलाकिया चल रहा ये नानक ने तो एक उन्होंने मिसाल दी सादगी की मिलदिया ही एक बार मन च शंका होया भी नाम तो बड़ा चलता है बी तो ये तो इस तरह ही तुरे फिरते क्योंकि वह आप गुरु अंगद देव महाराज जी अपने मोगे के नाल ही पिंड उन्हों का पुराना आप भी वो प्रचार करते उन्हों की कीर्तन मंडली सी फेरी का भी काम करते कीर्तन मंडली सी हर साल इस तरह थोड़े तरह को गुरमुख इकट्ठे हो के जाते माता दियां भेटा गाँवते होंगे सी जाके उ माता दियां भेटा गाँवते उत्थे भेटा गा के मंडली बनाई हुई सी नाले फेरी का काम करते तो मन दे विच सतोगुण होण करके भी इस तरह एक ब्रह्म का प्रचार चलिया रब विखा देंदे ने सीधा सुन सुना के वह भी आ गया तो उदो जो देखिया तो वह मन दे विच जरूर होया कि भी इन्नी सादगी विच इन्नी सादगी तो साढ़े विच नहीं हैगी भी असी अजे फेरी का ही काम करते हैं सो इस तरह जिहड़ा गुरमुख है उनका दुनियावी नहीं उनका अला ही अविनाशी राज हुंदा है वह बैठा हुंदा है और इन्नी सादगी विच बैठा हुंदा है जिहड़ा परमेशर है वह इन्नी सादगी विच कि वह मनमुखा नूं भी पालदा है बच्चियां नूं भी पालदा है पशुआं नूं भी पालदा है मोनियां नूं भी पालदा है केसाधारियां नूं भी पालदा है अग्ञानियां नूं भी माड़ियां नूं चंगियां सब नूं अंदर बैठ के इन्नी प्रीत दे नाल हर एक नूं सैटिस्फाई करदा है कोई समझ नहीं सकता भी यही रब है सालां बद्धी भगती करके जदों पता लगता भी आह रब सी जीव मनदा नहीं तो फिर उत्थे कहिंदा इह तां सदा ही बोलदा सी मेरे अंदर यह तो सदा ही पालदा सी मैनू हर एक नाल रब का किसी नाल विरोध नहीं एक ही रब दे विच कमी आपां कह सकते हैं वह प्यार ही इन्ना करदा आपां विगड़ गए हैं उनका प्यार साड़ी विगड़न का कारण है क्योंकि की कहिंदे मिठ बोलड़ा जी हर सज्जन स्वामी मोरा तो फिर की कहिंदे हों संभल थकी जी वह कदे ना बोले कौड़ा कदे भी कौड़ा नहीं बोलता कौड़ा बोलना जाने पूरन भगवाने औगण को न चितारे कदे भी महाराज कहिंदे दावा कर रहे हैं असीं कदे कौड़ा नहीं बोलता किसी नूं भी हस के टाल दिंदा है ते दूजी उहदी खासियत है भी किसी का भी औगण नहीं चितारदा भी आ इस तरह आपां कह देंगे भी मैं इस तरह दा मैं इस तरह दा सानू कित्थे रब मिल लगा जी ना वो नहीं आता कोई गल नहीं वो सिर्फ गोबिंद भाओ भगत का भुखा वा तुसीं उहदे पासे ध्यान रखो वह आता गुण औगण आप ही बनाए ने कोई गल नहीं पापुन ते पही कहावत को नरको सुरंग बिछावत आल जाल माया जंजाल ये सारा अपना ही बनाया हो कोई गल नहीं सिस्टम है अपना तू इधर मेरे पास ध्यान करके खेड तेन कुछ नहीं होंदा सिस्टम च आ जाता जीव वो इस तरह के ने जेड़े साढ़े इतने प्रचारक ने उन्हें तो इस तरह का बनाता है बई आप सुपने च भी नहीं सोच सकते भी सानू रब मिल जाएगा आप आने नहीं अजे बड़े जन्म लगने हैं क्यों आप ना दे चुरू पर पानी तेहे निंदे जय गंगा आनी आप नूं को ज्ञान नहीं तो दूसरियां दे उवें सोके पा देंदे ने भावें वह जिहड़ा चेला जांदा बाबा जी दे कोल उंदी मन करे बाबे तो ज़्यादा अवस्था होवे मन च इन्ना सहज होवे क्योंकि असी लोभ करने हैं जिहड़े आपां ग्रस्ती लोग हाँ आप लोभ करते हैं कोई दो चार परिवार के जिया लिए आपके जिया लिए साडा घर बार चंगा चली जाए तो साढ़े उत्ते जी कृपा रखो बाबा जी बस नाम जपते रहिए घर बार चंगा चलता रहे हूँ बाबा जी ने आपका घर बार भी छड़िया होया अपने पिछे पांच चार ने बाबा जी ने कोई पचास सौ दो सौ चेला नाल लाया अपना दो चार कमर का घर है बाबा जी का सौ कमर का डेरा उन्होंने अपने तो ज़्यादा लोभ है डेरे का बिल भी आना है बालन भी चाहिए लोगों रोटी भी खानी है उनका दिल नहीं कर एक मूँह नहीं बोलता दिल तो उनका यह करता भी तू मेरे ते को कृपा कर तेरे ते आपे हो जाएगी
ਆਪਾਂ ਤਾਂ ਉਹਨੂੰ ਮੂੰਹੋਂ ਕਹਿ ਦਿੰਦੇ ਹਾਂ ਵੀ ਸਾਡੇ 'ਤੇ ਕਰੋ, ਉਹਨੇ ਕੀ ਕਰਨੀ, ਉਹ ਤਾਂ ਹੁਣ ਵੇਹਦਾ ਪਿਆ ਵੀ ਕਿਹੜਾ ਵੇਲਾ ਹੋਵੇ, ਕੋਈ ਫੜਾਵੇ ਮੈਨੂੰ ਅਤੇ ਮੇਰੇ 'ਤੇ ਕਿਰਪਾ ਹੋਵੇ, ਮੇਰਾ ਬਿੱਲ ਆਉਣ ਵਾਲਾ। ਉਹ ਕਾਹਦਾ ਮਹਾਰਾਜ ਕਹਿੰਦੇ ਤੂੰ ਕਾਹਦਾ ਗ੍ਰਸਤ ਛੱਡੀ ਹੈ ਭਾਈ, ਤੂੰ ਕਾਹਦੀ ਗ੍ਰਸਤ ਛੱਡੀ ਹੈ। ਜੇ ਗ੍ਰਸਤ ਛੱਡੀਏ ਫਿਰ ਆਪਦਾ ਆਪ ਬਣਾ ਕੇ ਖਾਂਦਾ, ਮੰਗਦਾ ਤਾਂ ਫਿਰ ਉਹੀ ਉਹ ਬੀਬੀਆਂ ਕੋਲੋਂ ਜਾ ਕੇ ਹੀ ਹੈ, ਆਪਦੀ ਨਹੀਂ ਲਿਆਂਦੀ ਫਿਰ ਕੀ ਹੋ ਗਿਆ, ਮੰਗਦਾ ਤਾਂ ਮਾਵਾਂ ਭੈਣਾਂ ਕੋਲੋਂ ਜਾ ਕੇ ਹੀ ਹੈ, ਉਹ ਹੀ ਪਕਾ ਕੇ ਭੇਜਦੀਆਂ ਨੇ ਤੈਨੂੰ। ਆਪਦੇ ਬੱਚੇ ਛੱਡ ਦਿੱਤੇ ਫਿਰ ਕੀ ਹੋ ਗਏ, ਜਿਹੜੇ ਆ ਕੋਈ ਲੱਤਾਂ ਘੁੱਟੀ ਜਾਂਦਾ, ਕੋਈ ਤੇਰਾ ਡਰਾਈਵਰ ਹੈ, ਕੋਈ ਤੇਰਾ ਚੱਕਰ ਹੈ ਨੌਕਰ, ਇਹ ਕੌਣ ਨੇ, ਇਹ ਵੀ ਤਾਂ ਉਹੀ ਨੇ, ਫਰਕ ਕੀ ਹੈ ਇਹਦੇ 'ਚ। ਤੇਰੀ ਘਰ ਦੀ ਨੇ ਤੈਨੂੰ ਰੋਟੀ ਦੇਣੀ ਸੀ, ਮੁੰਡਿਆਂ ਨੇ ਤੈਨੂੰ ਖਿੱਚੀ ਫਿਰਨਾ ਸੀਗਾ, ਜਵਾਕਾਂ ਨੇ ਤੇਰੀ ਕਦਰ ਕਰਨੀ ਸੀ, ਫਰਕ ਕੀ ਹੋਇਆ। ਉਹੀ ਹੁਣ ਬੀਬੀਆਂ ਰੋਟੀ ਦਿੰਦੀਆਂ ਨੇ, ਉਹੀ ਚੇਲੇ ਤੇਰੇ ਪਿੱਛੇ ਨੇ, ਉੱਥੇ ਆਉਂਦੇ ਜੀ ਬਾਬਾ ਜੀ ਦਾ ਘਰ ਨਹੀਂ ਹੈਗਾ ਅਤੇ ਇੱਥੇ ਆ ਮਹਿੜ ਛੱਤੇ ਪਏ ਨੇ, ਲੋਕ ਮਾਰ ਉੱਥੇ ਪੈਸਿਆਂ ਦੇ ਮੱਥੇ ਟੇਕੀ ਜਾਂਦੇ, ਇਹ ਕੀ ਹੈ, ਤੂੰ ਕਾਹਦਾ ਅਲਪ ਹੈ, ਤੂੰ ਸਭ ਤੋਂ ਵੱਡਾ ਠੱਗ ਹੈ। ਕਹਿੰਦੇ ਆਪ ਗ੍ਰਸਤ ਵਿੱਚ ਰਹਿ, ਦੂਜਿਆਂ ਨੂੰ ਪ੍ਰੇਰ ਗ੍ਰਸਤ 'ਚ ਰਹੋ। ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਮਾਲਕ ਨੇ ਸਿਸਟਮ ਬਣਾ ਕੇ ਦਿੱਤਾ, ਹਰ ਇੱਕ ਨੂੰ ਵੇਖੋ ਮਾਂ ਬਾਪ ਭੈਣ ਭਾਈ ਦਿੱਤਾ, ਸੋ ਥੋੜ੍ਹਾ ਥੋੜ੍ਹਾ ਜਿੰਨੀ ਜਿੰਨੀ ਕਿਸਮਤ ਹੈ ਸਾਰਿਆਂ ਨੂੰ ਸਿਸਟਮ ਘਰ ਬਣਾ ਕੇ ਦਿੱਤੇ ਹੋਏ ਨੇ, ਆਪਣੀ ਜ਼ਮੀਨ ਜਦਾਦ ਜਿੰਨੀ ਜਿੰਨੀ ਪਿੱਛੇ ਪੂੰਜੀ ਸੀ, ਕਿਸੇ ਨੂੰ 10 ਕਿੱਲੇ 20 ਕਿੱਲੇ, ਕਿਸੇ ਨੂੰ ਚੰਗਾ ਬਿਜ਼ਨਸ, ਚਲੋ ਜਿੰਨੇ ਕੋਲ ਧਣੀ ਸੀ ਸਾਰਿਆਂ ਨੂੰ ਸਿਸਟਮ, ਅਗਲੇ ਦਾ ਸਿਸਟਮ ਤੋੜ ਦੇਣਾ ਵੀ ਤੂੰ ਛੱਡ ਦੇ, ਤੂੰ ਬੱਚਿਆਂ ਨੂੰ ਛੱਡ ਦੇ, ਤੂੰ ਕਰ ਦੇ, ਵੀ ਆਪਣੇ ਇੱਥੇ ਕੌਣ ਸਾਂਭੇਗਾ ਜਿਹੜਾ ਵੱਡਾ ਦਰਬਾਰ ਬਣਾਇਆ, ਅਗਲੇ ਨੂੰ ਭਰਮ 'ਚ ਪਾ ਦੇਣਾ। ਮਹਾਰਾਜ ਕਹਿੰਦੇ ਨਹੀਂ, ਤਾਂ ਹੀ ਉਹਨਾਂ ਨੇ ਸਾਰਾ ਪ੍ਰਚਾਰ ਕਰਕੇ ਅਖੀਰ ਆ ਕੇ ਕਰਤਾਰਪੁਰ ਸਾਹਿਬ ਡੇਰੇ ਲਾਏ, ਉੱਥੇ ਖੇਤੀ ਜ਼ਮੀਨ ਵਾਹੀ, ਆਪਦਾ ਬਈ ਜਿੰਨੇ ਆਉਣਾ ਉੱਥੇ ਆ ਜਾਇਆ ਜੇ। ਆਪਦਾ ਉਹਨਾਂ ਨੇ ਕਿਤੇ ਵਰਲਡਵਾਈਡ ਕੋਈ ਬ੍ਰਾਂਚ ਨਹੀਂ ਬਣਾਈ, ਜਿਹੜੀਆਂ ਬਣੀਆਂ ਹੋਈਆਂ ਬ੍ਰਾਂਚਾਂ ਸੀ, ਭਾਵ ਜਿਹੜਾ ਮੰਦਰ ਸੀ ਮਸਜਿਦ, ਉੱਥੇ ਜਾ ਕੇ ਪ੍ਰਚਾਰ ਕੀਤਾ, ਜਾਂ ਜਿਵੇਂ ਫਿਰ ਗੁਰਮੁਖ ਜਾਗਦੇ ਗਏ, ਉਹਨਾਂ ਸੋਚਿਆ ਵੀ ਹੁਣ ਆਪਾਂ ਇਕੱਠੇ ਹੋ ਕੇ ਨਾਮ ਕਿੱਥੇ ਜਪਾਂਗੇ, ਉਹਨਾਂ ਆਪਦੇ ਪ੍ਰਬੰਧ ਕੀਤੇ। ਮਹਾਰਾਜ ਨੇ ਨਹੀਂ ਕੋਈ ਵੀ ਬ੍ਰਾਂਚ ਬਣਾਈ। ਗੁਰਬਾਣੀ ਕਹਿੰਦੀ ਹੈ ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ, ਕਰਤਾਰਪੁਰ ਜਾ ਕੇ ਖੀਰ ਡੇਰਾ ਲਾਇਆ ਵੀ ਜਿੰਨੇ ਜੋ ਕੇ ਕਰ ਸਕਦੇ ਸਾਂ ਭਾਈ ਕੀਤਾ, ਹੁਣ ਜਿੰਨੇ ਪੁੱਛਣਾ ਇੱਥੇ ਆ ਜਾ ਕਰੋ, ਆਪਦੇ ਘਰ ਲਾਇਆ। ਕੋਈ ਉਹਨਾਂ ਨੇ ਇਹ ਨਹੀਂ ਵੀ ਪ੍ਰਚਾਰ ਕਰਦਿਆਂ ਉਹਨਾਂ ਨੇ ਆਖਿਆ ਇਟਲੀ ਬੜਾ ਸੋਹਣਾ, ਪੈਰਿਸ, ਆਪਾਂ ਇੱਥੇ ਨਾ ਮੂਵ ਹੋ ਜਾਈਏ, ਕਰਤਾਰਪੁਰ ਗਏ ਬੁੱਠੇ। ਕਿੰਨੀ ਸ਼ੋਭਾ ਦਿੱਤੀ, ਕਿਸੇ 20,000 ਕਿੱਲਾ ਉਹਨਾਂ ਨੂੰ ਜ਼ਮੀਨ ਦੇ ਦਿੱਤੀ, ਕਿਸੇ ਸੋਨੇ ਨਾਲ ਤੋਲ ਦਿੱਤਾ, ਨਹੀਂ, ਜਿੱਥੇ ਰੱਬ ਨੇ ਭੇਜੇ ਸੀ ਉੱਥੇ ਜਾ ਕੇ ਬੈਠੇ ਦੁਬਾਰਾ। ਉਸ ਤੋਂ ਬਾਅਦ ਗੁਰੂ ਅੰਗਦ ਦੇਵ ਮਹਾਰਾਜ ਨੂੰ ਜਦੋਂ ਆਖਿਆ ਵੀ ਸ਼ੇਰ ਜਿਹੜਾ ਹੁੰਦਾ ਹੈ ਉਹ ਆਪਦਾ ਘੋਰਾ ਆਪ ਬਣਾਉਂਦਾ ਹੁੰਦਾ ਹੈ, ਬਗਾਨੇ ਘੋਰਿਆ, ਭਾਵੇਂ ਖੱਟਿਆ ਹੋਵੇ ਸ਼ੇਰ ਉੱਥੇ ਰਹਿੰਦਾ ਨਹੀਂ, ਉੱਥੋਂ ਗੱਲ ਚੱਲੀ, ਉਹ ਆਉਂਦੇ ਤੁਸੀਂ ਵੇਖ ਲਓ ਜਿੱਥੇ ਤੁਹਾਡੀ ਸੈਟਿੰਗ ਹੁੰਦੀ ਉੱਥੇ ਪ੍ਰਚਾਰ ਕਰੋ, ਇਹ ਨਹੀਂ ਵੀ ਹੁਣ ਕਰਤਾਰਪੁਰ ਹੀ ਹੱਬ ਬਣਾ ਦਿਓ। ਉਹ ਆ ਗਿਆ ਖਡੂਰ ਸਾਹਿਬ ਆ ਗਏ, ਉਹਨਾਂ ਉੱਥੋਂ ਉਹਨਾਂ ਨੂੰ ਜਿਵੇਂ ਠੀਕ ਲੱਗਾ ਜਿੱਥੇ ਉਹਨਾਂ ਦੀ ਪਾਵਰ ਕੰਮ ਕੀਤੀ, ਉਹਨਾਂ ਅੱਗਾਂ ਗੱਲ ਕੀਤੀ ਖਡੂਰ ਸਾਹਿਬ ਤੋਂ ਗੋਇੰਦਵਾਲ ਚੱਲ ਪਈ, ਗੋਇੰਦਵਾਲ ਤੋਂ ਸਾਰੀ 22 ਮੰਜੀਆਂ ਥਾਪੀਆਂ, ਪ੍ਰਚਾਰਕ ਥਾਪੇ, ਸਿੱਖੀ ਲਈ ਕੰਮ ਕੀਤਾ, ਉੱਥੋਂ ਗੱਲ ਚੱਲੀ ਅੰਮ੍ਰਿਤਸਰ ਆ ਗਈ, ਕੋਈ ਹੱਬ ਬਣਾਇਆ ਉਹਨਾਂ ਨੇ ਵੀ ਇੱਕ ਜਗ੍ਹਾ ਨਾਲ ਜੁੜੋ। ਅੰਮ੍ਰਿਤਸਰੋਂ ਚੱਲੀ ਫਿਰ ਤਰਨ ਤਾਰਨ ਗਈ, ਕੀਰਤਪੁਰ ਸਾਹਿਬ ਗਈ, ਉੱਥੋਂ ਚੱਲਦੀ ਚੱਲਦੀ ਖੇਡ ਬਿਹਾਰ ਦੇ ਵਿੱਚ ਪ੍ਰਚਾਰ ਹੋ ਗਿਆ, ਹਜ਼ੂਰ ਸਾਹਿਬ ਦੇ ਵਿੱਚ ਪ੍ਰਚਾਰ ਹੋ ਗਿਆ, ਪਟਨਾ ਦੇ ਵਿੱਚ ਪ੍ਰਚਾਰ ਹੋ ਗਿਆ। ਕਿਤੇ ਵੀ ਗੁਰੂ ਸਾਹਿਬ ਹਮੇਸ਼ਾ ਚੱਕਰਵਰਤੀ ਰਹੇ ਨੇ, ਗੁਰੂ ਸਾਹਿਬ ਦੇ ਬੱਚੇ ਚੱਕਰਵਰਤੀ ਰਹੇ ਨੇ, ਕਿਸੇ ਇੱਕ ਜਗ੍ਹਾ ਨਾਲ ਨਹੀਂ ਉਹਨਾਂ ਜੋੜਿਆ, ਨਾ ਉਹਨਾਂ ਆਪਦੇ ਨਾਲ ਜੋੜਿਆ, ਸਗੋਂ ਗੁਰੂ ਗੋਬਿੰਦ ਸਿੰਘ ਨੇ ਤਾਂ ਪ੍ਰਤੱਖ ਹੀ ਲਿਖ ਦਿੱਤਾ, ਜੋ ਹਮਕੋ ਪਰਮੇਸ਼ਰ ਉਚਨਾ ਤੇ ਸਭ ਨਰਕ ਕੋਰਮੇ ਪਰ ਹੈ, ਮੈਨੂੰ ਜਿਹੜਾ ਰੱਬ ਮੰਨੇਗਾ ਨਰਕਾਂ 'ਚ ਜਾਏਗਾ। ਵੇਖੋ ਹੈ ਕਿਸੇ ਦਾ ਦਿਲ ਇੰਨਾ ਜਿਹੜਾ ਕਹਿ ਦੇ ਇੰਨੀ ਗੱਲ, ਨਾਲੇ ਪ੍ਰਚਾਰਕ ਹੋਵੇ ਪਿੱਛੇ ਲੱਖਾਂ ਦੀ ਸੰਗਤ ਹੋਵੇ, ਆਂਦੇ ਮੈਨੂੰ ਨਾ ਰੱਬ ਮੰਨ ਲਿਆ ਜੀ ਕਿਤੇ ਨਰਕਾਂ 'ਚ ਜਾਓਗੇ, ਵੇਖੋ ਹੈ ਸੱਚਾਈ। ਕਿਉਂ ਜਪੋ ਤਾਂ ਇੱਕੋ ਨਾਮਾ, ਨਾਮ ਦੀ ਵਡਿਆਈ ਹੈ। ਸੋ ਅੱਜ ਕੱਲ੍ਹ ਦੇ ਜਿਹੜੇ ਪ੍ਰਚਾਰਕ ਨੇ, ਬਾਬੇ ਨੇ, ਸੰਤ ਨੇ, ਜਿਹੜੇ ਵੀ ਨੇ, ਇਹ ਤਾਂ ਕਹਿੰਦੇ ਵੀ ਸਾਡੀ ਫੋਟੋ ਗਲ 'ਚ ਪਾ ਲਓ ਅਤੇ ਸਾਡੇ ਘਰ 'ਚ ਲਾਓ, ਸਾਡੇ ਸਰੂਪ ਦਾ ਧਿਆਨ ਧਰੋ, ਸ਼ਰੇਆਮ ਕਹਿੰਦੇ ਨੇ ਵੀ ਅਸੀਂ ਪੂਰੇ ਸਤਿਗੁਰ। ਗੁਰੂ ਸਾਹਿਬ ਨੇ ਕਿਹੜੇ ਵੇਲੇ ਕਿਹਾ ਵੀ ਸਾਡਾ ਧਿਆਨ ਧਰੋ, ਜਾਂ ਉਹਨਾਂ ਨੇ ਆਪਦੀ ਕੋਈ ਫੋਟੋ, ਜਿਹੜੇ ਗੁਰਬਾਣੀ ਆਪਣੇ ਤੱਕ ਭੇਜ ਸਕਦੇ ਸੀ ਉਹਨਾਂ ਐਸਾ ਸਿਸਟਮ ਕੀਤਾ, ਅਤੇ ਆਪਦੀਆਂ ਮੂਰਤਾਂ ਵੀ ਬਣਵਾ ਦਿੰਦੇ ਹੋ ਵੀ ਸਾਡੀ ਬਈ ਮੂਰਤ ਸਿੱਖ ਕੱਲ੍ਹ ਨੂੰ ਵੇਖਣਗੇ। ਗੁਰੂ ਨਾਨਕ ਸਾਹਿਬ ਨੇ ਦੇਖਿਆ ਆਉਣ ਵਾਲੇ ਸਮੇਂ ਦੇ ਵਿੱਚ ਇੰਨੀ ਅਗਨ ਵੱਧ ਜਾਏਗੀ, ਰਿਸ਼ਤੇ ਖਤਮ ਹੋ ਜਾਣਗੇ, ਨਾਤੇ ਖਤਮ ਹੋ ਜਾਣਗੇ, ਜੀਵ ਫੁਰਨਿਆਂ ਦੇ ਵਿੱਚ ਦੁਬਦਾ ਵਸ ਪੈ ਜਾਣਗੇ, ਅਤੇ ਰੋਟੀ ਦਾ ਕਾਲ ਨਾ ਪਵੇ। ਉਹਨਾਂ ਆਗਿਆ ਦੇ ਦਿੱਤੀ ਵੀ ਲੰਗਰ ਚੱਲਣਾ ਚਾਹੀਦਾ, ਉਹਨਾਂ ਦੇ ਬਚਨ ਮੁਤਾਬਕ ਲੰਗਰ ਚੱਲੀ ਜਾਂਦਾ। 6ਵੇਂ ਪਾਤਸ਼ਾਹ ਨੇ ਕਹਿ ਦਿੱਤਾ ਵੀ ਤੇਗ ਚੱਲਣੀ ਚਾਹੀਦੀ ਹੈ, ਦੇਗ ਤੇਗ ਦਗ ਜਗ ਮੈਂ ਦੋਊ ਚੱਲਾ, ਚੱਲ ਰਹੀਆਂ ਨੇ ਉਹਨਾਂ ਦੇ ਇੱਕ ਬਚਨ ਨਾਲ ਜਿਹੜੀ ਚੀਜ਼ ਹੈ ਉਹ ਚੱਲੀ ਜਾਂਦੀ ਹੈ। ਅਤੇ ਜੇ ਉਹ ਕਹਿ ਦਿੰਦੇ ਵੀ ਆਹ ਇੰਨੇ ਕੁ ਕਿੱਤੇ ਦਾ ਤੁਹਾਨੂੰ ਰਾਜ ਦਿੱਤਾ,
2000 वर्ग मील तुहाडा सिखो नहीं दिता। जब कह देंगे भी तुहाडे उत्ते आ सफलता हमेशा रहेगी, लोगों नूं उह राज किसी नूं दे भी रहे आ, किसी तो खो भी रहे आ जो सारा इतिहास पढ़ने आ, पर नहीं, महाराज सच्चे पातशाह ने जिहड़ी खेड कीती है वो क्या आ भी खालसे की सारी धरती है, सगली धरती साध की ताड़ी सारी धरती जिथे दे लोगे उत्थे बैठ कर लो, खाओ पीओ दूजिया नूं प्रेरो। आप साखी पढ़ते हैं ना, जिहड़े चंगे सी उन्होंने तो आख्या भी चलो बैठे रहो, है जी, जिहड़े माड़े सी उन्होंने तो आख्या बैठे रहो, चंगे नूं आदे उजड़ जाओ। आपां उजाड़िया है, उजाड़िया क्यों है भी ये खुशबूआं बन चुकिया ने दूजिया दे विच भी खुशबू पैदा करन। सो गुरु साहब का कोई ऐसा सिद्धांत नहीं है किसी डेरे नाल जोड़ना, किसी आप दी पूजा करवानी, ये सारे नकली अनाड़ी असंत एजेंसियां दे प्रचारक, सरकारां दे प्रचारक, सिक्खी नूं ढा लाण वाले वो आपदे सरूपां नाल जोड़दे आ। शब्द गुरु की ना भगती उन्होंने आप की है ना, वह दूजियां नूं करके देनी चाहते ने। जदों जीव शब्द का अभ्यासी हुंदा है वो मन तन करके आजाद हो जाता है, वह किसी के थले नहीं लगता फिर। और इस चीज़ का सरकार नूं भी डर हुंदा है, इस चीज़ का जिहड़ा हैगा उस दा डिफेंस नूं भी डर है, समाज नूं भी डर हुंदा है भी जिहड़ा जीव आजाद हो गया वो कल नूं मेरे पाप का पर्दा चक सकदा जां मैनू ना सिध जाए। इस करके वो जीव नूं आजादी वाले पासे नहीं, जिवें इत्थे तुहाडी इत्थों मौके की सरकार है ये हमेशा तुहानूं प्रेरदी है भी मशीनरियां की वरतों करो, तुहानूं सहूलत की दिंदी है मशीनरी की सहूलत दिंदी है भी तुसीं मशीनरी नाल जुड़े रहो, आप दे उपर नहीं तुहानूं करदी। कारां की सहूलत दित्ती हुई है, हीट की सहूलत दित्ती हुई है, सारा उहदी सारे की चाबी रखी आप दे कोल, पानी भी तुहाडे घरां च आउंदा है पहुँचावांगे, तुहाडे घर गर्म पानी भी पहुँचा देंगे, ठंडा भी पहुँचा देंगे, गैस भी पहुँचा देंगे, पर चाबी आप दे कोल है, तुहानूं नहीं कुछ दित्ता। तुहाडियां कारां भी सारियां GPS सिस्टम है, CCTV सारा सर्वाइलेंस सब कुछ है, घर तुसीं बैठो फूड ऑर्डर करो, साढ़े हड्डां दे विच्चों सारी मेहनत निकल जाए, असीं हमेशा इन्हां दे आसरे रहीए, ये हर सरकार चाहुंदी है मौके दी। असीं ये सहूलत नहीं है, ये साढ़े हड्डां दे विच्चों पानी कढ़िया आ। ते जिहड़ी पुरातन सरकार हुंदी सी जो गुरु नानक देव महाराज कहिंदे सी, उह कहिंदे सी हत्थीं करो मेहनत करके खाओ कमाओ, वेले नहीं बह के खाना। बजुर्ग की कहते सी चाहे पूंजी जोड़ी पई है वेले बह के नहीं खाना। आप हुण की करते हैं भी सिस्टम ऐसा हो वेले बह के खाइए, महाराज कहते सी वेले बह के नहीं खाना। वेले बह के खावांगे असी आपदे आप नूं भुल जाएंगे, आपदी स्ट्रेंथ नूं भुल जाएंगे, आपदे दिमाग नूं भुल जाएंगे, आपदे हड्डां दी जान नूं भुल जाएंगे। तो असी जिहड़े मशीनी मशीनां दे सहारे शरीर चलता है, सवेरे उठ गए AC दे सहारे, हीटर दे सहारे, होर नैचुरल प्रोसैस बॉडी चो खत्म हो गया, वो सारी कुंजी सरकार दे हत्थे, आपां उन्हां दे वासी हां, आपां उन्हां बस। नैचुरल एनवायरमेंट दे विच अपना शरीर रहिंदा ही नहीं है, चलो इत्थे तो वक्री वैदर की गल है, इंडिया च भी एवें ही है ना, आपां गर्मी सह सकीए ना सर्दी सह सकीए, तो उही गर्मी उही सर्दी है। तो महाराज ने तो लिख भी दिता भी तुहाडे वास्ते स्पैशल तो पैंदी नहीं पई, आ 84 लाख जून नूं नहीं हुंदा कुछ, विस्माद नागे फिरें जंत, इन्हें कहे पाया अज तक कोट पेंट, इन्हें नहीं हुंदी गर्मी सर्दी। उस तरह ही कुत्ता है, उस तरह घोड़ा है, उस तरह चिड़िया ने, उवें पहलों ही उवें अज। तेरे विचार एक ऐसे ने जां कबीले अपने उत्थे घुमंतू ने जिन्हां नूं आपां उत्थे गडरीए कह दिंदे आ, ओह वेख उन्हां दे बच्चे अज तक उवें उवें टेंट लाउंदे। फर्क किहदे विच आया, साडी सोच विच आ गया, साड़ी सोच आया। इंसान का शरीर उवें ही है जे मेनटेन रखे तो, सादगी विच भी कोई इंसान नूं नहीं हुंदा, पर सानू सरकारां ने एजेंसियां ने माड़े प्रचारकां ने इस तरह प्रेरिया कि असी शुद्ध तो मूल तो शब्द तो मेहनत तो टुट के आप इधर आ गए हैं, फिर ये आप उन्हां दे आश्रित हो गए हैं। तो जे आप गुरमंत्र जपदे हाँ, गुरमंत्र इन्नी विवेकता इन्नी पावर साढ़े अंदर जनरेट करता है, आप किसी दे आजाद आप दे आप तो भी आप मुक्त हो जाने, इस शरीर तक दे नहीं आप मुथाज रहिंदे। हर टाइम कहने कदों मौत आवे कदों आवे दा खेड़ा छुट्टे पर निकले काम, फिर जदों इहदे तो खेड़ा मन दे विच छुट्टण वाला हो गया, रसकस की भुख ही नहीं लगती, रसकस की भुख ही नहीं लगती। इंडिया च बैठे ही ऐं लगता अमरीका ही बैठे, विचार ही नहीं आता। तो वो फिर उन्नी सादगी दे विच आपां चल पैंदे आ भी जिहड़ा सादगी वास्ते उन्ना अपना खर्चा घट जांदा है,
जिन्ना जीव सादा होएगा सहज आएगा वह खर्चा भी घटेगा, वो व्याह करन दा बोलन दा बैठन दा समाज दे विच रहन दा वह भी ढंग बदलेगा, वो जिन्नी सादगी आ गई उन्नी सहज आ गई, खर्चा भी घट गया, विचारां दा फुरनिया दा खर्चा भी घट गया, पैसे दा खर्चा भी उन्ना घट गया, वह साध बन गया जिहड़ा साध्या गया, चाहे वह बैड ते पै जाए चाहे वह भोएं ते पै जाए उन्हूं मंजूर है, बाकी रब को कमी नहीं छड़दा, रब फिर भी दित्ती जांदा। अपना आप दा थॉट खत्म हो गया, हर वक्त प्रिपेयर रहना, खालसे नूं तां ही चक्रवर्ती बनाया, उन्हूं घर नहीं बना के दिता भी तुरदा तुरदा अगे अगे रहेगा, संघर्षशील रहेगा, और अपनी कौम की खासियत एक जगह पर 30 साल तो वध आपां कढ़दे नहीं, माइग्रेट हो जाने, गुरु साहब कृपा एवें बनाई रखण। 30-30 सालों के तुम वेखो आपके बैक के आपके परिवार का 30-30 सालों का इतिहास कढ़ते जाओ, तुहानू पता लगेगा पहले इत्थे सी फिर हिंदुस्तान सी फिर पाकिस्तान सी, फिर तुहानू उस तो पिछे नहीं पता, हरिद्वार चो जाके आपका रिकॉर्ड कढ़ा लियो जिते साडे बजुर्गों के पहले फुल पैंदे सी, जैसलमेर तो कढ़ाओ हरिद्वार तो कढ़ाओ, उस तो पहला पाकिस्तान तो पहले राजस्थान सी फिर यूपी सी, यूपी तो थले सी फिर पिछों दुबई सी, दुबई तो पिछे अरब कंट्रियां चो आ जाने आप, 30 जोर मार के 40 साल माइग्रेशन करी जाता है, जिहड़ा पंजाबी है सिख है ये खून ची गुरु साहब ने कोई ऐसा कृपा की हुई टेक के नहीं हुंदा, हुण इत्थे आ गए इत्थों पता नहीं किधर नूं जाणगे। सो इस तरह करके जिहड़ा साडा विचार है वो थोड़े समय बाद ही, पहला तो वो लगता बड़ा सोहना जिवें हुण इत्थे कहिंदे बड़ी सोहनी स्नो है डेजर्ट्स है, ये पता नहीं कदों बर्फ दे डले लगन लग जाण पंजाबियों नूं, फिर इत्थों अगे नूं करनगे भी हुण किधर नूं चलीए, हुण तो लगती स्नो क्योंकि अजे सहज है, ये जिदन ये बर्फ के डले लगन लग गए फिर कहणगे नहीं इत्थे भी कुछ नहीं है अगे चलो, क्योंकि असी एक जगह पर रह ही नहीं सकते, तुसीं देख लिया जी साढ़े ते गुरु साहब की कृपा ऐसी है, तो महाराज की ऐसी कृपा रहे तां ही सरकारां दे नाल टक्कर लैणगे, झूठ दे नाल तां टक्कर रहणगे, संघर्षशील रहणगे। हुण जिहड़ा आप दा किता भुल गए आप दे हड्डां दी जान भुल गए, हुण आपां घट्टो घट हड्डां दी जान तो नहीं भुले, इत्थे आके भी लेबर ही करते पे हैं मेहनत ही करते पे हैं, मरणगे वह जिहड़े फ्री दियां खाणियां सिख गए, जिहड़ा लेबर नहीं करता जिहड़ा हड्ड दे नाल काम नहीं करता जिहड़ा आप सिमरन नहीं कमाउंदा, हुण जिन्हें बर्गर के उपर जिंदगी कढ़नी सीख ली है उन्हें तो 10 किलो की कृपाण कितने चुकी जानी है, वह केलियां लिफाफा ही चुकया जाता उन्हें वह हत्थों में निशान पा देता। सो इस तरह करके इन्ने सोल ना कि हो जाए जे हीटर एसिया के कि आपका वजूद भुल जाओ, कदे भी जिहड़ी कौम आपका वजूद आपकी भाषा आपके पुरखियों भुल जाती वह नाश हो जाता, वह उस घर का भी नाश हो जाता, हमेशा आपकी हिस्टरी आपके कल्चर मेनटेन करी जाओ। गुरमुख कहिंदे बेशक असी उत्थों जमीन जदाद तो भावें ठेके चढ़ा के इधर आ गए हैं पर फिर भी असी पिछे जी बैकयार्ड बनाए हुए ने उत्थे सब्जी बीज ली कई कोई चला ली दी भी सानू याद जी आई जाती है। सो बड़ी वधिया गल है पर एक जिहड़ी कहानी है बहुत सोहणियां तरक्कियां तुहाडियां इत्थे बड़ी महाराज कृपा करन इस तरह तुहानू होर वधावे चढ़ावे, पर वेख्या जी शब्द की अभ्यास नहीं आपां छड्डणा, तरक्की जिन्नी मर्जी करो इतों की पॉलिटिक्स विच करो इतों के बैंकिंग सिस्टम च करो इतों के सारे प्रोविजनल सारे रिसोर्सिज दे विच तुसीं आओ, पर शब्द अभ्यास नहीं छड्डना, गुरबाणी दे नाल नहीं छड्डना, सगो जिन्ना अभ्यास करोगे जिन्ना गुरमत दे धारनी होकर चलोगे आ सरूप दे विच आओ, आपां वो देखो आपदे वादे घटे कटे फटे कपड़े जे पा के प्रभावित कर लैंदे ने, आपां क्यों नहीं आपदे चोले नूं प्रटेंड कर सकते, साडा चोला है तो जे अपनी मजबूरी है चोला नहीं भी पा सकते 5 दिन दूजे पा लो 2 दिन तो पाओ गुरु की मोहर, पता लगे साड़ी भी ड्रैस है, सानू अगले पुछण भी इहदा की राज है तो असीं उन्हां नूं दसीए, असीं डरदे पग्गां ला दिंदे आ चोले ला दिंदे आ निकरां पा लैंदे आ, उन्हां नूं तां गुरु नहीं मिलिया उन्हां दी तां मजबूरी है, उन्हां नूं कोई गुरु गोबिंद सिंह अरगा टकरिया नहीं, उन्हां नूं उन्हां नूं तां दसे पातशाहियां टकरियां नहीं, इह प्रचार तों बाहर रह गए, उवें दी सोच है उन्हां दी, पता नहीं उन्हां दे पुरखे कितें नहीं गए मौका नहीं लगा कितें हो गए, सिक्खी दा जदों प्रचार होया ये उस पासे गए ही नहीं, उवें ही ने आपां तां टकरे होए ने, आपां कहदे लई दुबारा उन्हां वालियां गाणे, जिन्हां दा गुरु नहीं पीर नहीं उन्हां दी रीस नहीं करी दी हुंदी, हमेशा आपकी रीस दूजिया लाईदा हुंदा भी साडी रीस करो, इस करके वेखे विखाई विच आपका सरूप ना बदलो, आपकी भाषा नूं ना छड्डो, आपके बच्चियां नूं पंजाबी सिखाओ, सिमन कराओ, गुरु गोबिंद सिंह महाराज सच्चे पातशाही का इतिहास दसो, इंडिया उन्होंने एक बार साल में लैके आओ जरूर, उतों का सारा विजिट कराओ, बिल्कुल सोल भी ना बनाओ, करड़े रखो आप करड़े रहो,
फिर आप जाके कोई पता नहीं यूँ मैं तुम्हें अगे गल कही इतों फिर अगर जो कि मन में आ गई अगर कितने जाना पै जाए एक जगह का ना खालसा सारी धरती का वसनीक है सारी कला संपूर्ण है जिथे मर्जी वह रह सकता है सारी जगह पर रब है सारी जगह पर नाद है सो हुण दा अज दा आपां विचार कीती है कि सतोगुण किन्ना क जरूरी है दूजी आपां विचार कीती भी नाद विच समा के आपां यूनीवर्सल तौर पर आपां किवें जा सकते हैं तीजी फिर आपां विचार कीती है भी शब्द द्वारा किवें अपने मन दे नाल नाल तन भी समा जांदा है नाद दे विच जाके आपां किवें दूजे ग्रहियां दा भी भ्रमण कर सकते हैं चौथा फिर आपां कहा कि जिवें किवें अपना जिहड़ियां सरकारां ने अनाड़ी प्रचारक अनाड़ी चीज़ां करके सानू किवें वस करना चाहुंदियां ने इस चीज़ तो हमेशा जाणू रहना है वस नहीं होना इन्हां दे आप दे मुताबक चली जाना है हमेशा दूजे दे मुताबक नहीं चलना चौथा फिर ये कि किवें सानू ग्रस्त ते अनाड़ी प्रचारक ने आप दे विच ला के ते सानू किवें डेरियां वाले साडी ग्रस्त छड़ा देंदे आ साडा होर आप उही चीज़ करी जांदे ने सानू छड़ा देंदे ने ते पंजवां असीं आपदी बोली आपदी भाषा आपदा कोई भी ऐसा किता गुरु गोबिंद सिंह जी की देन आपकी ड्रैस बिल्कुल नहीं छड़नी पाओ जाओ आ सिंह सगो कहिंदे कहिंदे साडा तुहाडे नाल हौसला बन गया अं जिन्ना घूमे इतने चोले में ही गए हैं कहिंदे सानूं तां शर्म आउंदी सी मैं कहदी फिर तुसीं कहदे सिंह जी मैं तुहानूं शर्म आउंदी तां कहिंदे सानूं ऐ लगदा सी हैं उत्थे मॉल च जाणा चोला पा के जाइए कमाल की गल है चोले की तो जिहड़ी छेवें पातशाह ने देन दित्ती है उन्होंने कोड बनाया भी इस तरह इहनूं खुला रखो इस तरह हो रवो तो छे जिहड़ी महाराज की दिमाग चों निकली हुई काढ़ है पता नहीं किस तरह का ड्रैसिंग सेंस उन्होंने की सोच के बनाया ये अज मूँह के उपर ढकते हैं तो खालसा तो पहलों तो ही उन्होंने दिती हुई प्रोविजन मूँह ढक के चलना है सिर ढक के चलना है ये हैलमट हुलमट जो आपां नूं की करनगे मूँह ढकना सिर ढकना शस्त्र नाल लैस सारा अंग संग सारी गुरु साहब की तो इन्नी वो अज हुण सामने आउंदी पई है अज जिहड़े किसी भी देश की फौज हुंदी है वो इस तरह ड्रैसिंग करती है फौज हर एक देश की प्राइमरी लीग हुंदी है किसी भी देश का डिफेंस होएगा वो सब तो उत्तम मनिया जाता वह देश को बचाता है उनकी ड्रैस की होंगी है साड़ी 300 साल पहला तो ड्रैस है ये तो अज पाउन लगे होने असी प्राइमरी लीग दे असी अकाल पुरख की फौज हाँ किसी देश की नहीं पूरी धरती की आकाश ब्रह्मांडा की राखी करने वाली फौज है ये साड़ी ड्रैसिंग सेंस बहुत वक्री है जे कोई पुछता चोले का पिछे की है अकाली फौजा की यह ड्रैस है जे तुसी अकाली फौज बन सकते हो तो पाओ जे तुसी नहीं बन सकते कोई गल नहीं जो तुसी गेन करना चाहते हो करो तो इस करके ब्रह्मंड फौज है खालसा क्यों उन्दे कोल नाद है नाद द्वारा वो यूनीवर्सल तौर पर भी विचर सकता है सो इस तरीके का प्रचार आप सुनना है शब्द का अभ्यास करना है आओ फिर अपने को थोड़ा समय आओ आप करिए गुरुमंत्र का अभ्यास नेत्र बंद करके एक मन एक चित होइए जिस नाद द्वारा आप मुक्त होना है यूनीवर्सल तौर पर विचरना है अगे नाद की खेड द्वारा आप युद्ध लड़ने ने और सारी इस काल की आधुनिकता के उपर जय जयकार करवाउणी है आओ उस नाद दे हुण चरणा में चलीए नेत्र बंद करके करिए शुरू जी वाहगुरु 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 वाहगुरु
What?
ਵਾਹਿਗੁਰੂ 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 Guru.
ਅੱਖਾਂ ਬੰਦ ਕਰਕੇ ਗੁਰਮੁਖ ਪਿਆਰਿਓ ਅੱਖਾਂ ਬੰਦ ਕਰ ਲਓ ਜੀ ਅਭਿਆਸ ਕਰਨ ਟਾਈਮ ਵਾਹਿਗੁਰੂ ਵਾਹਿਗੁਰੂ ਕਰਕੇ ਪਿਆਰ ਨਾਲ ਸਹਿਜ ਸਹਿਜ ਹੁੰਦੇ ਨੇਤਰ ਬੰਦ ਕਰਕੇ ਬੜੀ ਪਿਆਰ ਅਤੇ ਇਕਾਗਰਤਾ 'ਚ ਬੈਠਣਾ ਆਪਾਂ ਤਾਂ ਕਿ ਸਾਡਾ ਧਿਆਨ ਮਨ ਜਿਹੜਾ ਹੈ ਸਰੀਰ ਤੋਂ ਵੱਖਰਾ ਹੋਵੇ ਸਹਿਜ ਹੋ ਜਾਏ ਆਪਾਂ ਨੂੰ ਸਰੀਰ ਮਹਿਸੂਸ ਨਾ ਹੋਵੇ ਇੰਨੀ ਸਹਿਜ ਵਿੱਚ ਚਲੇ ਜਾਈਏ ਕਿ ਇਕੱਲਾ ਕੌਨਸ਼ੀਅਸਨੈਸ ਸਾਡੀ ਇਕਾਗਰਤਾ ਰਹਿ ਜਾਵੇ ਸਰੀਰ ਬਿਲਕੁਲ ਸਹਿਜ ਹੋ ਜਾਵੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਤਰ੍ਹਾਂ ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪਤਾਉ, ਭਾਂਡਾ ਪਾਉ ਅੰਮ੍ਰਿਤ ਢਾਲ, ਕਰੀਏ ਸਭ ਸੱਚੇ ਟਕਸਾਲ। ਜਿੱਥੇ ਅੰਦਰ ਆਪਣੇ ਸੱਚ ਟਕਸਾਲ ਬਣਾ ਕੇ ਬੈਠੇ ਨੇ, ਜਿੱਥੇ ਲਗਾਤਾਰ ਅਨਹਦ ਸ਼ਬਦ ਅੰਮ੍ਰਿਤ ਰਸ ਚੱਲਦਾ, ਉੱਥੇ ਧਿਆਨ ਧਰ ਕੇ ਸ਼ਬਦ ਨੂੰ ਘੜੀ ਜਾਣਾ, ਅਭਿਆਸ ਕਰੀ ਜਾਣਾ। ਸਰੀਰ ਨੂੰ, ਮਨ ਨੂੰ ਆਪਾਂ ਤਰਾਸ਼ਣਾ ਹੈ, ਮਨ ਨੂੰ ਤਰਾਸ਼ਣ ਦੇ ਲਈ ਇਹ ਦੁਨਿਆਵੀ ਸਰੀਰ ਨੂੰ ਵੀ ਤਰਾਸ਼ਣ ਦੀ ਲੋੜ ਹੁੰਦੀ ਹੈ। ਇਹਨੂੰ ਸਮੇਂ ਸਮੇਂ 'ਤੇ ਨੀਂਦ, ਸਮੇਂ ਸਮੇਂ ਦਾ ਇਹਦਾ ਭੋਜਨ, ਕਿਉਂਕਿ ਮੈਂ ਆਪਾਂ ਗੱਲ ਦੀ ਸ਼ੁਰੂਆਤ ਇੱਥੋਂ ਕੀਤੀ ਸੀ ਵੀ ਸਰੀਰ ਕਾਹਦਾ ਬਣਿਆ, ਕਾਮ ਕਰੋ ਲੋਭ ਹੰਕਾਰ ਦਾ। ਡੋਜ ਦੇ ਮੁਤਾਬਕ ਜਿੰਨਾ ਇਹਨੂੰ ਜ਼ਰੂਰੀ ਹੈ ਵੀ ਨਾਮ ਜਪਣ ਵਿੱਚ ਵੀ ਠੀਕ ਰਹੇ, ਦੁਨਿਆਵੀ ਕਰਮ ਕਰਨ ਵਿੱਚ ਵੀ ਠੀਕ ਰਹੇ, ਉਨੀ ਡੋਜ ਦਾ ਇਹਨੂੰ ਇਹ ਸਾਰੇ ਪੰਜੇ ਪਦਾਰਥ ਗੁਰੂ ਦੀ ਮੱਤ ਮੁਤਾਬਕ ਦਿੱਤੀ ਜਾਣੀ। ਇਹਨੂੰ ਵੀ ਤਰਾਸ਼ ਕੇ ਰੱਖਣਾ, ਖੁਸ਼ ਰੱਖਣਾ ਇਸ ਸਰੀਰ ਨੂੰ। ਜਿੰਨਾ ਇਹ ਖੁਸ਼ ਰਹੇਗਾ, ਸਵਸਥ ਰਹੇਗਾ, ਉਨਾ ਫਿਰ ਇਹ ਤੁਹਾਡੇ ਸਾਥ ਦੇਗਾ ਨਾਮ ਜਪਣ ਵਿੱਚ। ਕਿਉਂਕਿ ਪਹਿਲੋਂ ਆਪਾਂ ਇਹਦੇ ਦੁਆਰਾ ਜਪਣਾ, ਇਹਦੇ ਦੁਆਰਾ ਜਪ ਕੇ ਫਿਰ ਆਪਾਂ ਸਹਿਜ 'ਚ ਜਾਣਾ। ਅਤੇ ਜੇ ਇਹਨੂੰ ਆਪਾਂ ਖਿੱਚ ਲਿਆ, ਆਪਾਂ ਇਹਨੂੰ ਸੌਣ ਨਹੀਂ ਦਿੰਦੇ, ਇਹਨੂੰ ਆਪਾਂ ਕਦੇ ਭੁੱਖਾ ਰੱਖਦੇ ਹਾਂ, ਫਿਰ ਸਰ ਰਾਤ ਇਹਨੂੰ ਜਗਾਈ ਜਾਂਦੇ ਹਾਂ, ਇਹ ਇੱਕ ਵੱਖਰਾ ਹੈ, ਮਨ ਸੁਰਤ ਵੱਖਰੀ, ਇਹ ਡਿਪਰੈਸ਼ਨ 'ਚ ਆ ਜਾਂਦਾ। ਇਹਦੇ ਜਦੋਂ ਰਸ ਪੂਰੇ ਨਾ ਹੋਣਗੇ ਸਰੀਰ ਦੇ, ਇਹਦੇ ਵਿੱਚ ਗਰਮੀ ਪੈ ਗਈ, ਸੋਜ ਪੈ ਗਈ, ਬੈਠਿਆਂ ਭੁੱਖ ਨਹੀਂ ਲੱਗਦੀ, ਦੋ ਦਿਨ ਇਹਨੂੰ ਜਗਾ ਲਓਗੇ, ਤਿੰਨ ਦਿਨ ਇਹਨੂੰ ਜਗਾ ਲਓਗੇ, ਹੱਠ ਨਹੀਂ ਕਰਨਾ ਇਹਦੇ ਨਾਲ। ਪਹਿਲੋਂ ਆਪਾਂ ਗੱਲ ਕੀਤੀ, ਜੇ ਹੱਠ ਕਰਾਂਗੇ ਸਰੀਰ ਉੱਪਰ ਲੋਡ ਆ ਜਾਏਗਾ, ਫਿਰ ਸਰੀਰ 'ਤੇ ਲੋਡ ਆ ਗਿਆ, ਫਿਰ ਨਾਮ ਨਹੀਂ ਜਪਿਆ ਜਾਣਾ। ਇਹ ਸਰੀਰ ਆਪਾਂ ਨੂੰ ਕਿਉਂ ਦਿੱਤਾ? ਇਹਨੂੰ ਇੱਕ ਇਹ ਸਾਥੀ ਦਿੱਤਾ ਹੈ ਵੀ ਇਸ ਇਹ ਇੱਕ ਜੂਨ ਹੈ, ਇਹ ਸਰੀਰ ਆਪਾਂ ਵੱਖਰੇ ਹਾਂ, ਇੱਕ ਜੂਨ ਦਿੱਤੀ ਹੈ ਆਪਾਂ ਨੂੰ ਵੀ ਚਲੋ ਤੁਸੀਂ ਇਹ ਜੂਨ ਵਿੱਚ ਨਾਮ ਜੇ ਜਪ ਜਾਓ ਨਿਕਲ ਜਾਓਗੇ, ਅਤੇ ਇਸ ਜੂਨ ਦਾ ਧਿਆਨ ਰੱਖਣਾ ਆਪਾਂ, ਜੁਗਤੀ ਨਾਲ ਇਹਦੇ ਵਿੱਚ ਰਹਿਣਾ, ਭਾਵ ਖਾਣ ਪੀਣ ਰਸ ਕਸ, ਸੌਣ ਹੱਸਣ ਖੇਡਣ ਘੁੰਮਣ ਸਾਰਾ ਇਹਨੂੰ ਕਰਾਉਣਾ। ਕਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀ। ਆਪਾਂ ਮਨ ਜਿੱਤਣਾ, ਅਤੇ ਆਪਾਂ ਕੁੱਟੀ ਜਾਈਏ ਸਰੀਰ ਨੂੰ, ਇਹਨੂੰ ਭੁੱਖਾ ਰੱਖ ਲਿਆ, ਇਹਦੇ ਰਸ ਨਹੀਂ ਪੂਰੇ ਹੋਣ ਦਿੱਤੇ, ਇਹਨੂੰ ਸੌਣ ਨਹੀਂ ਦਿੱਤਾ, ਇਹਨੂੰ ਸਵੇਰੇ ਉਠਾ ਲਿਆ, ਕਦੇ ਰਾਤੀ ਉਠਾ ਲਿਆ, ਫਿਰ ਇਹ ਕਿੰਨੇ ਕੁ ਦਿਨ ਚੱਲੇਗਾ? ਫਿਰ ਇਹ ਜਦੋਂ ਇਹ ਮਿਸਮਰਨ ਲੱਗ ਗਿਆ, ਗਰਮੀ ਪੈ ਗਈ, ਕੋਈ ਇਹਦੇ ਵਿੱਚ ਹੋਰ ਦਿੱਕਤ ਆ ਗਈ, ਫਿਰ ਇਹ ਨਾਮ ਨਹੀਂ ਜਪਣ ਦੇਗਾ। ਸੋ ਇਸ ਕਰਕੇ ਇਹਨੂੰ ਵੀ ਤਰਾਸ਼ਦਿਆਂ ਰਹਿਣਾ, ਸਮੇਂ ਸਮੇਂ ਮੁਤਾਬਕ ਇਹਨੂੰ ਖਵਾਉਣਾ ਪਿਆਉਣਾ ਹਸਾਉਣਾ ਘੁਮਾਉਣਾ ਜ਼ਰੂਰੀ ਹੈ, ਤਾਂ ਕਿ ਸਰੀਰ ਦਾ ਸਾਰਾ ਕਰਮ ਵੀ ਸਹੀ ਚੱਲੀ ਜਾਏ, ਭਗਤੀ ਵੀ ਸਹੀ ਚੱਲੀ ਜਾਏ। ਅਤੇ ਜਦੋਂ ਮਨ ਦਾ ਇਕਾਗਰਤਾ, ਜੇ ਤੁਹਾਨੂੰ ਵਿਚਾਰ ਆਉਣੇ ਕੰਟਰੋਲ ਹੋ ਗਏ, ਤੁਹਾਨੂੰ ਵਿਚਾਰ ਨਹੀਂ ਆ ਰਿਹਾ, ਤੁਸੀਂ ਕੰਟਰੋਲ ਕਰ ਲਿਆ, ਫਿਰ ਉਨਾ ਘੱਟ ਆਪਾਂ ਨੂੰ ਜਪਣ ਦੀ ਲੋੜ ਹੁੰਦੀ। ਜੇ ਵੈਸੇ ਹੀ ਮਨ ਨੂੰ ਰਸ ਆ ਰਿਹਾ, ਸ਼ਬਦ ਸੁਣ ਰਿਹਾ, ਉਨਾ ਫਿਰ ਮੂੰਹ ਕਰਕੇ ਘੱਟ ਜਪਣਾ ਪੈਂਦਾ। ਜੇ ਮਨ ਨੂੰ ਰਸ ਸ਼ਬਦ ਨਹੀਂ, ਤਾਂ ਫਿਰ ਜ਼ਿਆਦਾ ਵਿਚਾਰ ਆਉਂਦੇ, ਫਿਰ ਜਪਣਾ ਪੈਂਦਾ। ਤੋ ਇਸ ਕਰਕੇ ਇਹਨੂੰ ਆਰਾਮ ਆਰਾਮ ਨਾਲ ਸਰੀਰ ਦੇ ਨਾਲ ਰਲ ਕੇ ਚੱਲਣਾ ਆਪਾਂ, ਇਹਨੂੰ ਜ਼ਿਆਦਾ ਵੀ ਨਹੀਂ ਖਿੱਚਣਾ ਅਤੇ ਜ਼ਿਆਦਾ ਸੋਹਲ ਵੀ ਨਹੀਂ ਕਰਨਾ ਵੀ ਫਿਰ ਇਹ ਨਾਮ ਨਾ ਜਪੇ। ਇਸ ਕਰਕੇ ਤਰਾਸ਼ਦਿਆਂ ਰਹਿਣਾ, ਮਨ ਨੂੰ ਵੀ ਤਨ ਨੂੰ ਵੀ, ਅਤੇ ਫਿਰ ਆਪਾਂ ਇਹ ਸੰਸਾਰ ਭਵਜਨ ਦੇ ਵਿੱਚੋਂ ਬੜੇ ਸੌਖੇ ਲੰਘ ਜਾਂਗੇ। ਸੋ ਦੋ ਦਿਨ ਦੇ ਜੋ ਗੁਰਮਤਿ ਸਮਾਗਮ ਸੀ ਇਸ ਗੁਰੂ ਘਰ ਦੇ ਵਿੱਚ ਰਵਾਲਡਾ ਰੋਡ 'ਤੇ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਅੱਜ ਸਮਾਗਮਾਂ ਦੀ ਸੰਪੂਰਨਤਾ ਸਮਾਪਤੀ ਹੈ। ਅਗਲੇ ਪ੍ਰੋਗਰਾਮ ਆਪਣੇ 25 ਅਤੇ 26 ਤਰੀਕ ਨੂੰ ਨੇ, ਜਿਨ੍ਹਾਂ ਦਾ ਇਸ਼ਤਿਹਾਰ ਔਨਲਾਈਨ ਵੀ ਪਾ ਦਿੱਤਾ ਗਿਆ, ਆਪ ਜੀ ਨੇ ਉੱਥੇ ਲਾਹਾ ਲੈਣਾ ਹੈ। ਉਸ ਤੋਂ ਉਪਰੰਤ 1 ਤੋਂ 3 ਤੱਕ ਵਿਨੀਪੈਗ ਦੇ ਵਿੱਚ ਸਮਾਗਮ ਨੇ, ਉੱਥੇ ਜੋ ਆਪ ਜੀ ਦੇ ਗੁਰਮੁਖ ਰਿਸ਼ਤੇਦਾਰ ਭੈਣ ਭਾਈ ਸੰਜੋਗੀ ਨੇ, ਉਹਨਾਂ ਨੂੰ ਜ਼ਰੂਰ ਕਹਿਣਾ। ਉਹਨਾਂ ਦਾ ਇਸ਼ਤਿਹਾਰ ਵੀ ਔਨਲਾਈਨ ਪਾ ਦਿੱਤਾ ਗਿਆ, ਦੁਬਾਰਾ ਫਿਰ ਪਾ ਦਿੱਤਾ ਜਾਏਗਾ। ਸੋ ਜੋ ਬੇਨਤੀਆਂ ਨੇ, ਕਿਉਂਕਿ ਇਹ ਮੇਲੇ ਜਿਹੜੇ ਨੇ ਸੰਜੋਗੀ ਮੇਲੇ ਨੇ, ਬੜੇ ਔਖੇ ਹੁੰਦੇ ਨੇ ਅੱਜ ਕੱਲ੍ਹ ਦੇ ਕਰਮ ਦੇ ਮੁਤਾਬਕ, ਬਸ ਜਿੰਨੇ ਤੁਸੀਂ ਬਚਨ ਸੁਣੇ ਨੇ ਇਹਨਾਂ ਨੂੰ ਘੁਮਾਈ ਜਾਣਾ, ਅਤੇ ਜੋ ਇਹ ਸਾਰੇ ਬਚਨ ਨੇ ਇਹ ਔਨਲਾਈਨ ਆਪਣੇ ਪ੍ਰਭ ਮਿਲਨੇ ਕਾ ਚਾਓ ਟੁਹਾਣਾ ਨਾਮ ਤੋਂ ਪੇਜ ਨੇ, ਫੇਸਬੁੱਕ ਇੰਸਟਾਗ੍ਰਾਮ 'ਤੇ ਯੂਟਿਊਬ 'ਤੇ
सारे रिकॉर्डड जो पहला कथा ने प्रैक्टिकल ध्यान दा शब्द बारे अनहद बारे प्रभ मिलने का चाओ टोहाणा नाम है। टोहाणा अपना शहर है हरियाणा विच, उत्थों अपना घर है और ऑनलाइन सिमरन भी चलता है। जिस तरह हुण आपां जिन्नियां कथा विचारा करदे आ ऑनलाइन भी नाल नाल चलता रहिंदा है। ये टैलीग्राम नाम की ऐप है, जिस तरह वट्सएप मैसेजिंग ऐप है टैलीग्राम ऐप है, उन्दे ते इंडिया दे सुबह 5 to 6 और शाम दे 7:30 to 8 रोज़ 1 घंटा सवेरे 1 घंटा शाम को चलता है। टैलीग्राम ऐप डाउनलोड करके उन्दे च भी प्रभ मिलने का चाओ टोहाणा तुसी सर्च करो, 5 to 6 इंडिया दे टाइम दे हिसाब नाल तुसी देखो किन्ने वजदे, हुण जिवें 7:30 to 8 होणगे और शाम को 7:30 to 8 इंडिया दे, उदों तुहाडा टाइम की हुंदा वेख लिओ जी। सो लाहा लैणा है, बाकी सार अपना प्रचार प्रभ मिलेगा चाओ टोहाणा दे नाम हेठ पिया। आप जी दे नाल इन्ने विचरदे आ, बहुत बहुत धन्यवाद है गुरुद्वारा साहिब जी की प्रबंधक कमेटी का, ग्रंथी सिंह साहिबान जी का जो सारा सहयोग दिता, दूरों नेड़े आई गुरु संगत का जिन्हें देशों विदेशों के आके इतने लाहे लाए, इन्हें अखर करद वचन करद को अखर वाधा घाटा भुल चुक खिमा माफ़ी देनी जी। वाहेगुरू जी का खालसा, वाहेगुरू जी की फतेह।